एआरपीए 1550 एएम ते तुहाडा स्वागत है। मैं तुहाडा मेजबान हरजीत सिंह गिल। लोक सभा दे तुहाडा निघा हार्दिक स्वागत है। 12:36 होए ने, 7 अक्टूबर का दिन है, वरा 2021 का वीरवार है। 21 हो गया, आसू नानक से समत होगी 553। निघा हार्दिक स्वागत है जी। कबड्डी का टूरनामेंट आ गया है सुरिंदर लायन के नाम से, कल शुरू होना। उसके बारे जानकारी देने लई जसवीर सिंह सराह आउणी आउणगे। उस तो बाद खबरां दे विच्चों ही व्यापार एक भाईचारे नाल संबंधित गलबात आपां करांगे। वीरवार नूं गलबात हुंदी आ सारा दिन ही, आपां आल दुआले अपने गल्लां तोरदे फिरदे आ, ते अज वी इस तरह दा एक तुहाडे तक गल लैके आऊंगा। 1-844-247-1550 ऑन एयर नंबर हैगा, 1-844-247-1550। साया संघनी सर्द जरूर दिंदे पिपल निम श्री ते बोर चारे, दुख देर ना चलिए पैर नंगे कंडा कंच ठीक री रोड चारे, पिछे लगन पिछे लगिया लैन बिमारियां ना दद खंग अधरंग ते कोर चारे, बस भूत सपूत सरबेंट चेला नहीं करन जवान से मोड़ चारे, दाता भंड गंढ कट जुआरिया भी तन देन में देन नखोड़ चारे, जती सखी अवतार ते होर सूरा ठीक रख दे धर्म दी लोड़ चारे, दिल दुद्ध कंच ते नाल पत्थर फटे जुड़न ना फेर लग जोड़ चढ़, दिल दुद्ध कंच ते समेत पत्थर जुड़दे नी, ससु हरन जयकाल समेत लूंबण उता देख के जान सिर तोड़ चढ़, थानेदार मटियार चकोर हाथी जदों तुरनगे करन मरोड़ चारे, एक बेलना जोक ते भौर मक्खी भरे रसा नूं लैण निचोड़ चारे, दूती चुगल अंग्रेज बदकार तीवी देर जार से जार बिछोड़ चारे, रजब अली कबित ते बैंत दोरा लवा शंद मकंद मैं जोड़ चारे, लवा शंद मकंद मैं जोड़ चारे, बाबू रजब अली जी सहुक आले। सारे का धन्यवाद जी जिथे भी बैठे हो। 12:40 हो वीरवार का दिन है, हफ्ता कुट लिया गेड़ लिया, सोमवार की छुट्टी है, लौंग वीकेंड है, आनंद करो प्लैन करो ट्रिप, एक अद्धा दिन ना जोड़ लईदा, फिर 3-4 छुट्टियां हो जांदियां। जिंदगी का असल रंग है जिहड़ा वो यह है कि बई पैसा धेला तो चंगा लगता है, पर पैसा धेला मित्रा डॉलर शॉलर जिहड़े ने वो वर्तले जिहड़े ने उही तेरे, अदरवाइज तो जोड़े होया ने बैंक च पिया ने कख नहीं देना, गल खीसे च किन्ने ने उहदी ओ गल है, ते अपने आप ते थोड़ा बहुता खर्च लेना चाहिए। इहदे ते अज गल करनी है, मैं तां इहदी विद कीती है वी अपने आप लई की करते, ओननेस की है, जिथे जिदन जमा ही स्वार्थी होके खर्च हो ना ना मेते नहीं हुंदा, आ चकुत लिया लाता मैं चलिया बस, पंजाबी गुस्से जा कहना डैट सेट जद कहना है वो कद कहना है। इहदे ते अज गलबात मैं करांगा, पहला कुछ खबरां तुहानू सुना दिया। जगमीत सिंह फिर चर्चा च ने, सरकार हुण बनाउणी है ते गल्लां तोड़ विछोड़ा चल रहा है, मिनिस्टर किने बनना किने नहीं बनना ये गल्लां बातां चलदियां ने। ऐतकी सरकार जिहड़ी बननी है साह सत घट ही है, बाला लंबा नहीं चलनी है, मैनू इउं लगदा। जगमीत सिंह होणी कहिंदे भई पेंडेमिक सपोर्ट क्लाइमेट चेंज ते रीकंसलेशन मेल मिलाप जिहड़ा जिहड़े मूल वासियां दे नाल, वो कहिंदे भई फैडरल वैक्सीन पासपोर्ट चाहिए,
जिथे भी तुसी इंटर प्रोविंशियल जाना है तो बनना चाहिए, फैडरल बनना चाहिए। पासपोर्ट जिवें अपने पिंड च अपने कहते पासपोर्ट, उत्थे ये कहते भी जे पासपोर्ट बन गया तो बंदा बस गया। एक होर दुख सी उन्होंने मस्कट ते नॉर्वे का भी बड़ा फर्क नहीं सी लगता, बाहर गया होया मतलब मस्कट जे गया है तो नॉर्वे गां स्वीडन स्कैंडीनेवियन चो या फिर नॉर्थ अमेरिका चो बड़ा फर्क नहीं। मैं बाहर गया बस चढ़ गया भाई वो तो जहाज गया चढ़ गया बस वह दस्या ही नहीं। एक पिंड च बहुत ही रौला पैंदा कि चुप रौला नहीं पाउणा, लोग कुर्ते पजामे च घरों तुरते दिख रहे साइकलों से गड्डी बाहर बसीमिया खड़ी होंगी साइकिल ते ही या रेहड़ी से बह के वह कहना गड्डी च बदला कपड़े का पता नहीं की तो डर सी उइयों शरीका तो डरी जाना। दस्यो ना गल ना कर दौ कि जाना कद है तो पुछते भी दरवाजे वाले कद मुड़ना है किन्नी छुट्टी है छुट्टी वह कहते होंगे वह मुड़ जाएंगे। चोरी हम उ पुछता ही नहीं कोई बिच लगते फिर बाहरले कोई आ गया कोई चल गया किसी पिंड च भी नहीं है अगे पिंड मिलन सारा मुंडा बहरों आया देख रहे भी और रंग रुंग तय बदले बंदा रंग कित का बदले गया है मस्कट 50 डिग्री टैंपरेचर आ उ रंग तो होर काला हो जाता कहने तू फर्क ही नहीं पाया बर्फ बुर्फ नहीं पैंदी वो देश च गल करते जेडे चढ़ चढ़ा लाना नाल बिच बह के कारा च वो हले मूर्थल मूर्थल च रोटियां राटिया खाते उसे जानू जहाज मस्कट आला मस्कट द एयरपोर्ट से उतर जाता सवा घंटा लगता डेढ़ जे वह कह रहा भाई उधरला बंदा तो जा बड़िया परदेसी वो हले राह च ही कहते लै ला तुरद कर लो फिर कर लो पूरा काम तुरद ला लो पूरा गलां बातें करते जाते। अच्छा जगमीत सिंह की गल कर देव जगमीत सिंह होनी कह रहे भाई आह चीजा मैं करा पता सिंह भी बूटा नेड़े ने COVID-19 की सपोर्ट पहले फर्स्ट नेशन चाइल्ड फैमिली केयरिंग सोसायटी की गल ते ये लोग सारा ख्याल कर। अच्छा ये होर कहानी हुई है वो ये हुई है कि चाइल्ड वेलफेयर सिस्टम के इंडिजनस लोगों अंडरफंडिंग हुई है। वो कहने भी मैं ये ह्यूमन राइट्स दे जी जुडिशरी जुडिशियल रिव्यू करा उस तो बाद पेंडेमिक दे विच हुण जिहड़ा अलबर्टा का हाल है मतलब सिरे लगी पई गल अज 700 दिखानी 650-700 स्कूल आ जिहड़ा वह रेड अलर्ट ते आ 50-55 स्कूलों के कोविड आउटब्रेक हो गई मंदा हाल होया पिया। सो यह हुण सरकार दे विच भाईवाली तां जगमीत सिंह ने करनी है ते अंदर लिबरल च भी सुन लो हुंदी है खासी उत्थे भी सारा कुछ चंगा नहीं। जस्टिन ट्रूडो दा मलम्मा जिहा लै गया शुरू दे दिनां दे विच जित्तण तों बाद जस्टिन ट्रूडो दा कहना विच क्रिस्टिया फ्रीलैंड विल बी डिप्टी प्राइम मिनिस्टर ओदियां लाइनां दे विच अखर पढ़ियो की कह रहे ट्रूडो कुछ होण तों पहलां नहीं मैं कुछ कह सकदा पर होएगा कुछ। सो राजनीति दी तोड़ बिछोड़ कहना समा समा समर्थ है उही अर्जन दे बाण उही अर्जन दे हथ है 15 दे विच लोकां दे सिर ते लाटू वांगू घुम गया ट्रूडो बल्ला ही बल्ला हो गई सोहना ही बहुत है सोहना ही बहुत लगा लै कई इहदे च वोटां पा गए बहुत हैंडसम है ही लुक सो हैंडसम देख लो भी ऐ हुंजा फेरता हार करोनी लभे ही नहीं रिजाइन करना पिया एथिक्स ही यह ने प्रधानमंत्री MP की सीट पर थोड़ा बैठूगा ते 2 महीने की जिहड़ी कैंपेन आ खिच गई कांटा ते बहुत ज्यादा प्यार किया होर आऊगा हुण इस तों बाद जवाक जवान होणगे 15 साल
थर्ड जनरेशन ट्रूडो की आऊ जिदन सुनखे होणगे आपां वेख जाणे ने हले तो नहीं बुड़कते हले है 15-20 साल देख जाना ट्रूडो की तीजी पीढ़ी आके देखो सी तुसी क्योंकि मित्रा प्रधानमंत्री मंत्री संतरी मैंबर पार्लीमेंट वो इको जी रुतबे ने देशों के दे फर्क वाला नहीं उत्थे कुर्ता पजामा पाते ने मुक्तसर ही इत्थे थ्री पीस पा लेंगे बस उत्थे ललकरे मारी जाते इत्थे विधि विधान है पावर पूवर जिहड़ियां ने जिथे पावर हाउस कहानी है जिहड़ी वह सारिया सरकार आपां तां 1000-2000 लैके ही बस उन्ने च खुश भाई कोविड ने पैसे दिते पता नहीं किन्ने तुहानूं किन्नी बार तां समझाया गल्लां किन्नियां किन्नियां एक अपने एमपी 10,000 वेंटीलेटर बनाने का ठेका देता नॉन बिडिंग बिड नहीं हुई 10,000 तो 23,000 का $13,000 का फर्क है 10,000 च आम दिंदे ने उन्हूं 23,000 का 13,000 नूं 10,000 नाल कर ला मित्रा 130 मिलियन बनते इत्थे कीसी हो जाती है माड़े बंदे की 13,000 बनाते लत्तां घूम जाने नरम बैठ के रेते तोड़न लग जाओ ना गोडे घूम जाते हैं बांगरू कई बार लिया होंगे जिन्हों के गोडे घूम जट लेंदे ना बंदे हो तुर जाते ने यादा रह जाए मित्रा इस तरह ही असी तुरना है साडिया यादा चंगा माड़ा करके एक दूजे दी आपां करदे आ सुरिंदर नू खेलदिया भी आपां वेख्या सुरिंदर नू वाई एम सी एच ट्रेनिंग करदिया तकड़े होंदे भी वेख्या सुरिंदर ने लायन क्लब जिहड़ा हॉकी दा उहो जिहड़ा उहदे च तुरना शुरू करन वालिया दे विच उहो पहलिया दे विच सी बेवक्ती मौत परिवारक झल्लिया गया बहुत औखा है नौ लड़ी वाला परिवार जिन्हां नाल गलबात हुंदी रहिंदी है पर नाल दे यारां ने सुरिंदर दी याद है जिहड़ी उहो कायम रखी उहदे नां ते जिहड़ा हॉकी दा टूरनामेंट हुंदा पिछले साल नहीं हो सकिया कल नूं टूरनामेंट हो रहा ऑर्गेनाइजरां दे विचों जसवीर सिंह सराह ने वर्ल्ड फाइनेंशियल नाल कम करदे आ बहुत रल के वड्डे उद्यम खालसा एड नूं लखां ही डॉलर देना ते उस तो बाद कम्युनिटी दे नाल रल के कम करवाउणा ग्रुप वधिया कम करदा इस टूरनामेंट बारे जानकारी देने लई मेरे नाल सर स्वागत जी सत श्री अकाल सत श्री अकाल भाई जी सब तो पहला शेरे पंजाब रेडियो ते हरजीत भाई जी तुहाडा बहुत बहुत धन्यवाद तुसी सानू मौका दिता अपने स्रोते नाल रूबरू होण लई धन्यवाद भाई जी बहुत बहुत ते सुरिंदर दी कोई याद भी आपां सांझी करिए ते फिर टूरनामेंट बारे भी दसीए दोने गल्लां करिए बिलकुल भाई जी मैनू याद आ भी जदों असीं टूरनामेंट शुरू करना सी असल दे विच जद सुरिंदर लायंस दा नाम पहला सरी लायंस फील्ड हाकी क्लब सीगा जदों 2005 दे विच आपां सोसाइटी शुरू कीती सी ते उस तों बाद उहदा मेन जिहड़ा 2008 दे विच टूरनामेंट कराउण दा मकसद बणिया सीगा उह इह सीगा वी यूथ नूं बच्चियां नूं फील्ड हॉकी नाल जोड़िया जाए टूरनामेंट की शुरुआत की एक सोच रखी गई भी आप एक इंटरनेशनल लैवल का टूरनामेंट कराइए जिहदे विच कैनेडा तो बाहरों भी टीम आउण ते वधिया हाई लैवल दीआं टीम आउण सो उस तरीके नूं सोच नूं लैके टूरनामेंट शुरू किया तो भाई सुरिंदर होना का पहले दिन तो यह हुंदा सीगा भी आपां बच्चों एक पॉजिटिव एनवायरमेंट दी है बड़ा उन्होंने उद्यम किया बच्चों हाकी दे नाल जुड़न लई उन्होंने जान तो बाद फिर ओदा नाम आप सुरिंदर लायन रखता इस मेरे ख्याल पिछले साल नहीं होया भाई जी हां जी भाई जी 2015 दे विच भाई उन्होंने बेवक्ती मौत हुई है ते उस तो बाद फिर सारे मैंबर्स ने रल के इस चीज का डिसीजन बनाया सीगा भी आपां भी सरी लायंस नूं हुण आपां सुरिंदर लायंस कर दिए क्योंकि वीर उन्हां दा बहुत वड्डा योगदान सीगा क्लब नूं खड़े करन लई क्लब नूं अगां वधण दे लई तो उसे तरीके ने सारे मौका सी भी आपां उहदी उहदे नाम नूं आपां याद रखीए सो हां जी बिल्कुल भाई जी पिछले साल कोविड करके टूरनामेंट नहीं हो सकिया क्योंकि रिस्ट्रिक्शन आपां नूं पता सारा कुछ बंद ही सीगा 2020 दे विच पर हुण दुबारा ओपन होण करके आपां शुरू कीता वी इहनूं दुबारा कंटिन्यू करी जाईए हर साल सो कल तो शुरू आ जी ते इस टूरनामेंट दी हुण रूपरेखा की रहणी है सरां साहब कल भाई जी 9 बजे अपना भारत दा
ਗਰਾਊਂਡ ਦੇ ਵਿੱਚ ਅਰਦਾਸ ਕਰਕੇ ਹਰ ਸਾਲ ਦੀ ਤਰ੍ਹਾਂ ਆਪਾਂ ਟੂਰਨਾਮੈਂਟ ਸ਼ੁਰੂ ਕਰਾਂਗੇ ਤੇ 9 ਵਜੇ ਤੋਂ ਪਹਿਲਾਂ ਮੈਚ ਸ਼ੁਰੂ ਹੋ ਜਾਣਾ ਤੇ ਸ਼ਾਮ ਨੂੰ 6-7 ਵਜੇ ਤੱਕ ਗੇਮਾਂ ਚੱਲਣਗੀਆਂ ਫਰਾਈਡੇ ਵੀ ਤੇ ਸੈਟਰਡੇ ਤੇ ਸੰਡੇ ਤਿੰਨੇ ਦਿਨ ਸਵੇਰੇ 9 ਵਜੇ ਤੋਂ ਲੈ ਕੇ 6-7 ਵਜੇ ਤੱਕ ਮੈਚ ਚੱਲਣਗੇ ਇਹਦੇ ਵਿੱਚ ਆਪਾਂ ਚਾਰ ਕੈਟਾਗਰੀਜ਼ ਨੇ ਜਿਹੜੀਆਂ ਅੱਡ ਅੱਡ ਖੇਡਣਗੀਆਂ ਪਹਿਲੀ ਕੈਟਾਗਰੀ ਸੁਪਰ ਦੀ ਹੈ ਜਿਹਦੇ ਵਿੱਚ ਟੋਪ ਲੈਵਲ ਪਲੇਅਰ ਜਿਹੜੇ ਕਿ ਵਰਲਡ ਕੱਪ ਓਲੰਪਿਕ ਪਾਰਟਿਸਪੇਟ ਕਰਦੇ ਆ ਉਹ ਸਾਰੇ ਪਲੇਅਰ ਖੇਡਣਗੇ ਉਸ ਤੋਂ ਬਾਅਦ ਸੈਕੰਡ ਕੈਟਾਗਰੀ ਆਪਾਂ ਜਿਹੜੀ ਰੱਖੀ ਉਹਦੇ ਵਿੱਚ ਉਦੋਂ ਥੱਲੇ ਪਲੇਅਰ ਜਿਹੜੇ ਉਸ ਟੀਮਾਂ ਨੂੰ ਨਹੀਂ ਕੁਆਲੀਫਾਈ ਕਰ ਸਕੇ ਉਹ ਪਲੇਅਰਾਂ ਦੀ ਅੱਡ ਟੀਮ ਉਹ ਥੱਲੇ ਵਾਲੇ ਕੈਟਾਗਰੀ ਸੈਕੰਡ ਬੀ ਕੈਟਾਗਰੀ ਚ ਗੇਮਾਂ ਖੇਡਣਗੇ ਤੇ ਤੀਸਰੀ ਕੈਟਾਗਰੀ ਆਪਾਂ ਰੱਖੀ ਆ ਵੀ ਜਿਹੜੇ ਆਪਣੇ ਪੁਰਾਣੇ ਜਿੰਨੇ ਵੀ ਪਲੇਅਰ ਆ ਜਿਹੜੇ ਪਹਿਲਾਂ ਖੇਡਦੇ ਹੁੰਦੇ ਸੀਗੇ ਹੁਣ ਘੱਟ ਸਮਾਂ ਮਿਲਦਾ ਤੇ ਉਹਨਾਂ ਦੇ ਜਿਹੜੇ ਕਿ ਆਲਮੋਸਟ 40-45 ਸਾਲ ਤੋਂ ਉੱਪਰ ਨੇ ਉਹਨਾਂ ਦੀ ਵੀ ਇੱਕ ਕੈਟਾਗਰੀ ਰੱਖੀ ਆ ਵੀ ਉਹ ਵੀ ਆ ਉਹਦੇ ਜੋਹਰ ਦਿਖਾਉਣਗੇ ਜਿਹੜਾ ਉਹਨਾਂ ਨੇ ਪਹਿਲਾਂ ਜਵਾਨੀ ਵੇਲੇ ਹਾਕੀ ਖੇਡੀ ਆ ਉਹ ਕਲਾਕਾਰੀ ਕਰਨਗੇ ਜੀ ਉਹ ਤੇ ਚੌਥੀ ਕੈਟਾਗਰੀ ਹੈਗੀ ਆਪਣੇ ਗਰਲਸ ਦੀ ਆ ਬੱਚਿਆਂ ਦੀ ਉਹ ਬੇਟੀਆਂ ਖੇਡਣਗੀਆਂ ਗਰਾਊਂਡ ਦੇ ਵਿੱਚ ਉਹਨਾਂ ਦੀਆਂ ਵੀ ਟੀਮਾਂ ਪਾਰਟਿਸਪੇਟ ਕਰਨਗੀਆਂ ਜੀ ਅੱਛਾ ਬੱਚੇ ਜਿਹੜੇ ਨਵੇਂ ਇਸ ਕਲੱਬ ਦੇ ਵਿੱਚ ਜੁਆਇਨ ਕੀਤਾ ਬੱਚੇ ਜਿਆਦਾ ਤੁਸੀਂ ਸ਼ੁਰੂਆਤ ਕੀਤੀ ਟ੍ਰੇਨਿੰਗ ਕੰਟੀਨਿਊ ਚੱਲਦੀ ਰਹਿੰਦੀ ਹੈ ਜੀ ਸਾਰਾ ਸਾਲ ਇਸ ਕਲੱਬ ਵੱਲੋਂ ਹਾਂਜੀ ਬਾਈ ਜੀ ਆਪਣੇ ਸਾਰਾ ਸਾਲ ਆਪਾਂ ਟ੍ਰੇਨਿੰਗ ਕਰਾਉਂਦੇ ਹਾਂ ਪਿਛਲਾ ਸਾਲ ਨਹੀਂ ਸਰ ਕੋਈ ਕੋਵਿਡ ਕਰਕੇ ਉਸ ਤੋਂ ਪਹਿਲਾਂ ਜਦੋਂ ਟੂਰਨਾਮੈਂਟ ਸ਼ੁਰੂ ਕੀਤਾ 2008 ਤੋਂ ਫਿਰ ਜੂਨੀਅਰ ਪ੍ਰੋਗਰਾਮ ਆ ਜਿਹੜਾ ਪਹਿਲਾਂ ਆਪਾਂ ਸ਼ੁਰੂ ਕੀਤਾ ਸੀਗਾ ਉਹਦੇ ਵਿੱਚ 2018-19 ਤੱਕ ਆ ਕੇ 7-8 ਬੱਚਿਆਂ ਨੇ ਬੀਸੀ ਨੂੰ ਰਿਪ੍ਰੈਜੈਂਟ ਕੀਤਾ 3 ਬੱਚਿਆਂ ਨੇ ਜੂਨੀਅਰ ਕੈਨੇਡਾ ਵੱਲੋਂ ਟੂਰ ਕੀਤੇ ਹੈਗੇ ਆ ਤੇ ਹੁਣ ਵੀ ਦੁਬਾਰਾ ਫਿਰ ਹਾਂਜੀ ਆਪਾਂ ਬੱਚਿਆਂ ਦਾ ਜੂਨੀਅਰ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਇਸ ਸਾਲ ਅਸੀਂ ਕੀਤਾ ਵੀ ਫ੍ਰੀ ਆਫ ਕੋਸਟ ਆਪਾਂ ਕਰਾ ਰਹੇ ਹਾਂ ਕੋਈ ਕੋਸਟ ਪੇਰੈਂਟਸ ਨੂੰ ਚਾਰਜ ਨਹੀਂ ਕਰ ਰਹੇ ਜਿਹੜੇ ਬੱਚੇ ਇਸ ਸਾਲ ਆਪਣੇ ਨਾਲ ਪ੍ਰੈਕਟਿਸ ਕਰ ਰਹੇ ਆ ਤੇ ਕੱਲ ਨੂੰ ਜਾਂ ਸ਼ੁਰੂਆਤ ਹੋ ਕੇ ਫਿਰ ਸੰਡੇ ਫਾਈਨਲ ਨੇ ਜੀ ਹਾਂਜੀ ਬਾਈ ਜੀ ਸੰਡੇ ਸ਼ਾਮ ਨੂੰ 5 ਵਜੇ ਦਾ ਟਾਈਮ ਆ ਜਿਹੜਾ ਫਾਈਨਲ ਮੈਚ ਦਾ ਹੋਣਾ ਤੇ ਸਾਰਾ ਦਿਨ ਹੀ ਮੈਚ ਚੱਲਣੇ ਆ ਜੀ ਪਹਿਲਾਂ ਜਿਹੜੇ ਮੈਚ ਸਾਰੀਆਂ ਤਕੜੀਆਂ ਟੀਮਾਂ ਨੇ ਇੱਕ ਦੂਜੇ ਨਾਲ ਖੇਡਣਾ ਤੇ ਤਕੜੇ ਫਸਟ ਵੀ ਮੈਚ ਹੋਣਗੇ ਜੀ ਸਾਰੇ ਸੋ ਟੀਮਾਂ ਜਿਹੜੀਆਂ ਨੇ ਸਾਰੀਆਂ ਜਿਵੇਂ ਪਹਿਲਾਂ ਬਾਹਰ ਤੋਂ ਸਾਰਿਆਂ ਸ਼ਹਿਰਾਂ ਚੋਂ ਆਉਂਦੀਆਂ ਹੁੰਦੀਆਂ ਸੀ ਅਮਰੀਕਾ ਤੋਂ ਤੇ ਬਾਕੀ ਸ਼ਹਿਰਾਂ ਚੋਂ ਸਾਰੀਆਂ ਪਹੁੰਚ ਚੁੱਕੀਆਂ ਅੱਜ ਆ ਜਾਣਗੀਆਂ ਹਾਂਜੀ ਬਾਈ ਜੀ ਇਹਦੇ ਵਿੱਚ ਇਸ ਸਾਲ ਬਾਹਰਲੀਆਂ ਟੀਮਾਂ ਨਹੀਂ ਉਹ ਲਿਮਿਟ ਕਰਦਾ ਜੀ ਆ ਰਹੀਆਂ USA ਤੋਂ ਟਰਾਈ ਕਰ ਰਹੇ ਸੀਗੇ ਆਉਣ ਦੀਆਂ ਤੇ ਪਰ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਸੀ ਆਪ ਹੀ ਉਹਨਾਂ ਨੂੰ ਇਸ ਸਾਲ ਬੇਨਤੀ ਕੀਤੀ ਵੀ ਇਸ ਸਾਲ ਆਪਾਂ ਵੀ ਨਾ ਕਰੀਏ ਕਿਉਂਕਿ ਐਨ ਮੌਕੇ ਤੇ ਜੇ ਕੋਈ ਚੇਂਜ ਹੋ ਗਈ ਤਾਂ ਉਹਦੇ ਕਰਕੇ ਸਾਰਿਆਂ ਦਾ ਸਕੇਜੂਲ ਖਰਾਬ ਹੋਊਗਾ ਤੇ ਉਹਨਾਂ ਦਾ ਜਿਹੜਾ ਫਲਾਈਟਾਂ ਵਗੈਰਾ ਬੁੱਕ ਕੀਤੀਆਂ ਉਹ ਵੀ ਜਾਇਆ ਜਾਣਗੀਆਂ ਸੋ ਸਿਰਫ ਕੈਨੇਡੀਅਨ ਟੀਮਾਂ ਹੀ ਜਿਹਦੇ ਵਿੱਚ ਪਾਰਟਿਸਿਪੇਟ ਕਰਨਗੇ ਪਰ ਪਲੇਅਰ ਆ ਰਿਹਾ ਜੀ ਪਲੇਅਰ ਵੀ ਹਰ ਕਲੱਬ ਦੇ ਵਿੱਚ ਕੋਈ ਨਾ ਕੋਈ ਪਲੇਅਰ ਬਾਹਰੋਂ ਖੇਡਣ ਆ ਰਿਹਾ ਅਖੀਰ ਦੇ ਵਿੱਚ ਜੀ ਕੋਈ ਫੋਨ ਨੰਬਰ ਤੇ ਸਾਰਿਆਂ ਨੂੰ ਕੋਈ ਸੁਨੇਹਾ ਹੋਰ ਦੇਣਾ ਹੋਵੇ ਤਾਂ ਤੁਸੀਂ ਦੇ ਸਕਦੇ ਠੀਕ ਹੈ ਬਾਈ ਜੀ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਬੇਨਤੀ ਹੈ ਜੀ ਵੀ ਜ਼ਰੂਰ ਹਮ ਆ ਕੇ ਪਹੁੰਚਣ ਕਿਉਂਕਿ ਇਹ ਕਮਿਊਨਿਟੀ ਦਾ ਟੂਰਨਾਮੈਂਟ ਆ ਇਹਦੇ ਵਿੱਚ ਤੁਹਾਡਾ ਆਪਦਾ ਟੂਰਨਾਮੈਂਟ ਆ ਤੁਹਾਡੇ ਪਹੁੰਚਣ ਨਾਲ ਹੀ ਟੂਰਨਾਮੈਂਟ ਕਾਮਯਾਬ ਹੋਣਾ ਜੀ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਹਰ ਸਾਲ ਵੀ ਵੱਧ ਤੋਂ ਵੱਧ ਵਧੀਆ ਜਿਹੜੇ ਮੈਚ ਹੈਗੇ ਆ ਕਮਿਊਨਿਟੀ ਨੂੰ ਦਿਖਾਏ ਜਾਣ ਤੇ ਨਾਲ ਦੀ ਨਾਲ ਬੇਨਤੀ ਹੈ ਵੀ ਕੋਵਿਡ ਦੇ ਸਾਰੇ ਰੂਲਸ ਆ ਤੇ ਪ੍ਰੋਟੋਕੋਲਸ ਆਪਾਂ ਉਹਨਾਂ ਨੂੰ ਫਾਲੋ ਕਰੀਏ ਆਪਦਾ ਖਿਆਲ ਰੱਖੀਏ ਇਹਦੇ ਵਿੱਚ ਤੇ ਜੇ ਕਿਸੇ ਵੀ ਸਰੋਤੇ ਨੇ ਆਪਦੇ ਬੱਚਿਆਂ ਨੂੰ ਫੀਲਡ ਹਾਕੀ ਸਿਖਾਉਣੀ ਹੈਗੀ ਆ ਤਾਂ ਉਹ ਸਾਰੇ ਜਿਹੜੇ ਕੋਚ ਹੈਗੇ ਆ ਵੋਲੰਟਰੀ ਜਿਹੜੇ ਕੰਮ ਕਰਦੇ ਹੈਗੇ ਆ ਨਾਲ ਉਹ ਮਹਿੰਦਰ ਬੈਨੀਪਾਲ ਨੇ ਜੀ ਉਹਨਾਂ ਨੂੰ ਕੰਟੈਕਟ ਕਰ ਸਕਦੇ ਆ 604-834 ਤੇ 6300 ਤੇ ਦੂਸਰੇ ਜਸਵੀਰ ਤਤਲਾ ਜੀ ਨੇ 604-721-0626 ਤੇ ਜੀ ਤੇ ਨਾਲ ਦੀ ਨਾਲ ਮੈਂ ਤੁਹਾਡਾ ਹਰਜੀਤ ਬਾਈ ਜੀ ਬਹੁਤ ਬਹੁਤ ਧੰਨਵਾਦ ਕਰਦਾ ਰੇਡੀਓ ਸ਼ੇਰੇ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਇੱਕ ਮੌਕਾ ਦਿੱਤਾ ਸਾਰਿਆਂ ਦੇ ਨਾਲ ਗੱਲਬਾਤ ਸਾਂਝੀ ਕਰਨ ਦਾ ਕੋਈ ਨਾ ਬਾਈ ਜੀ ਧੰਨਵਾਦ ਤੇ ਬਹੁਤ ਵਧੀਆ ਟੂਰਨਾਮੈਂਟ ਹੁੰਦਾ ਸਰੀ ਲਾਇਨਸ ਨੇ ਜਿਹੜੇ ਝੰਡੇ ਗੱਡੇ ਨੇ ਮੁੜ ਕੇ ਹੁਣ ਸੁਰਿੰਦਰ ਲਾਇਨਸ ਨਾਂ ਤੇ ਟਮਾਨਾ ਵਿਚ ਦੀਆਂ ਜਿਹੜੀਆਂ ਗਰਾਊਂਡਾਂ 64 ਤੇ ਉੱਪਰ 126 ਤੇ ਡੈਜੀਗਨੇਟ ਸਾਡੀਆਂ ਹਾਕੀ ਗਰਾਊਂਡ ਨੇ ਤੇ ਉੱਥੇ ਇਹ ਟੂਰਨਾਮੈਂਟ ਕੱਲ ਨੂੰ ਸ਼ੁਰੂ ਹੋਣਾ ਬਾਈ ਜੀ ਧੰਨਵਾਦ ਤੇ ਸ਼ੁਭ ਸ਼ਾਮਾ ਸਰਾਵ ਸਾਹਿਬ ਥੈਂਕ ਯੂ ਬਾਈ ਜੀ ਥੈਂਕ ਯੂ ਸੋ ਮਚ ਬਾਈ ਜੀ ਤੁਸੀਂ ਵੀ ਜ਼ਰੂਰ ਟਾਈਮ ਰੱਖਿਓ ਦਿਓ ਦਰਸ਼ਨ ਉੱਥੇ ਜੀ ਜ਼ਰੂਰ ਆਊਂਗਾ ਜੀ ਜ਼ਰੂਰ ਆਊਂਗਾ ਥੈਂਕ ਯੂ ਓਕੇ ਧੰਨਵਾਦ ਸਰ ਜਸਵੀਰ ਸਿੰਘ ਸਰਾਹ ਤੋਂ ਤੁਸੀਂ ਗੱਲਬਾਤ ਸੁਣ ਰਹੇ ਸੀ ਕੱਲ ਨੂੰ ਟੂਰਨਾਮੈਂਟ ਸ਼ੁਰੂ ਹੋ ਰਿਹਾ ਤੇ ਬਾਰ ਐਤਵਾਰ ਸੋਮਵਾਰ ਦੀ ਛੁੱਟੀ ਹੈ ਮੰਡੇ ਦੀ ਤੇ ਵਧੀਆ ਤਰੀਕੇ ਦੇ ਨਾਲ ਥੋੜਾ ਜਿਹਾ ਆਪਾਂ ਇਸ ਵਾਰ ਖਿਆਲ ਰੱਖਣਾ ਕਿ ਕੋਵਿਡ ਦਾ ਜਿਹੜਾ ਸਾਨੂੰ ਕਿਹਾ ਹੋਇਆ ਮਾਸਕ ਵਗੈਰਾ ਤੇ ਪੂਰਾ ਖਿਆਲ ਰੱਖ ਕੇ ਮਤਲਬ ਇਹ ਸਾਰੀਆਂ ਗੈਦਰਿੰਗਸ ਆਪਾਂ ਚਾਹੁੰਦੇ ਹਾਂ ਕਿ ਵਧੀਆ ਹੋਣ ਪਰ ਕੋਈ ਇਹ ਜੀ ਨਾ ਗੱਲ ਹੋਵੇ ਜਿਹਦੇ ਕਰਕੇ ਆਪਣੇ ਭਾਈਚਾਰੇ ਨੂੰ ਕੋਈ ਕਹੇ ਵੀ ਯਾਰ ਇਹ ਸੁਣਦੇ ਨਹੀਂ ਗੱਲ ਉਹ ਤੁਹਾਡੀਆਂ ਆਪਣੀਆਂ ਗਰਾਊਂਡ ਦੇ ਵਿੱਚ ਸਿਟੀ ਆਫ ਸਰੀ ਦਾ ਵੀ ਧੰਨਵਾਦ ਹੈ ਜਿਹੜਾ ਉਹਨਾਂ ਨੇ ਬਹੁਤ ਵਧੀਆ ਗਰਾਊਂਡ ਇਹ ਵੀ ਤੇ ਜਿਹੜੀਆਂ ਸਾਡੀਆਂ ਨਿਊਟਨ ਦੀਆਂ ਗਰਾਊਂਡ ਨੇ ਸੌਕਰ ਦੀਆਂ ਟਰਫ ਲਾ ਕੇ ਬੱਲੇ ਬੱਲੇ ਕਰਾਤੀ ਤੇ ਇਹਦੇ ਚ
ਜਿਹੜਾ ਹਾਕੀ ਦਾ ਇਹਦਾ ਟੂਰਨਾਮੈਂਟ ਆ ਕੱਲ ਨੂੰ ਸ਼ੁਰੂ ਹੋ ਕੇ ਐਤਵਾਰ ਤੱਕ ਜਾਣਾ ਤੇ ਸਾਰਿਆਂ ਨੂੰ ਖੁੱਲਾ ਹਾਰਦਿਕ ਸੱਦਾ ਹੈ ਜਿਨ੍ਹਾਂ ਨੇ ਸ਼ੁਰੂ ਕੀਤੀ ਹੁੰਦੀ ਹੈ ਚੀਜ਼ ਕਲੱਬ ਜਿਹੜਾ ਆਰਗੇਨਾਈਜ਼ ਕਰਨਾ ਬਣਾਉਣਾ ਬਹੁਤ ਕੰਮ ਹੈ ਸੌਖਾ ਨਹੀਂ ਹੈ ਜਿਹੜੀ ਆਰਗੇਨਾਈਜੇਸ਼ਨ ਖੜੀ ਕਰਨੀ ਫਿਰ ਉਹਨੂੰ ਕਾਇਮ ਚੜ੍ਹਤ ਹੋ ਜਾਂਦੀ ਹੈ ਚੜ੍ਹਤ ਨੂੰ ਬਰਕਰਾਰ ਰੱਖਣਾ ਬਹੁਤ ਔਖਾ ਸੋ ਵਧੀਆ ਟੂਰਨਾਮੈਂਟ ਜਿਹੜਾ ਉਹ ਕੱਲ ਨੂੰ ਸ਼ੁਰੂ ਹੋਣਾ ਸੋ ਸਾਰਿਆਂ ਨੂੰ ਇੱਕ ਵਾਰ ਮੈਂ ਫੇਰ ਬੇਨਤੀ ਕਰਦਾ ਸਾਰੇ ਪਹੁੰਚਣ ਸਰ ਜਗਮੇਲ ਸਿੰਘ ਜੀ ਕੀ ਗੱਲ ਕਰਨੀ ਚਾਹੁੰਦੇ ਹੋ ਉਹ ਮੇਰਾ ਇੱਕ ਸਵਾਲ ਸੀ ਬਈ ਸਕੂਲਾਂ ਵਿੱਚ ਜਿਹੜੇ ਬੱਚੇ ਬੱਚੀਆਂ ਜਿਹੜੀ ਵੀ ਖੇਡ ਖੇਡਦੇ ਆ ਜਿਵੇਂ ਖਾਸ ਕਰਕੇ ਹਾਕੀ ਜਾਂ ਕੋਈ ਇੱਥੇ ਚਲੋ ਕ੍ਰਿਕਟ ਵੀ ਖੇਡਦੇ ਹੋਣਗੇ ਕੀ ਆਪਣੇ ਕਿਸੇ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਹੈ ਖੇਡਣਾ ਪੈਂਦਾ ਉਹਨਾਂ ਨੂੰ ਜਗਮੇਲ ਸਿੰਘ ਜੀ ਕੀ ਪੁੱਛ ਰਹੇ ਹੋ ਤੁਸੀਂ ਮੈਨੂੰ ਪਤਾ ਨੀ ਲੱਗਿਆ ਜੀ ਤੁਹਾਡੀ ਆਵਾਜ਼ ਕੱਟੀ ਮੈਂ ਇਹ ਪੁੱਛ ਰਿਹਾ ਬਈ ਜਿਹੜੇ ਬੱਚੇ ਬੱਚੀਆਂ ਸਕੂਲਾਂ ਦੇ ਵਿੱਚ ਹਾਕੀ ਖੇਡਦੇ ਫੀਲਡ ਹਾਕੀ ਜਾਂ ਦੂਸਰੀ ਕੋਈ ਵੀ ਗੇਮ ਹੈ ਜਿਹੜੀ ਜਿਹਦੇ ਚ ਸਮਾਨ ਚਾਹੀਦਾ ਖੇਡਾਂ ਦਾ ਤੇ ਚਲੋ ਕਬੱਡੀ ਚ ਆਪਦਾ ਸਰੀਰ ਹੀ ਚਾਹੀਦਾ ਹੁੰਦਾ ਤੇ ਹੋਰ ਵੀ ਕਈ ਚਲੋ ਸਸਤੇ ਜਿਵੇਂ ਫੁੱਟਬਾਲ ਦੇ ਇੱਕੋ ਹੀ ਫੁੱਟਬਾਲ ਕਾਫੀ ਹੈ ਜਾਂ ਮੇਰੇ ਕਹਿਣ ਦਾ ਮਤਲਬ ਬਾਸਕਟਬਾਲ ਵਾਲੇ ਹੈ ਉਹ ਵੀ ਇੱਕੋ ਕਾਫੀ ਹੈ ਜਿਹੜਾ ਹੁਣ ਜ਼ਿਆਦਾ ਮਟੀਰੀਅਲ ਹੈ ਜਿਵੇਂ ਹਾਕੀ ਹੈ ਜਾਂ ਕ੍ਰਿਕਟ ਹੈ ਕੋਈ ਹੋਰ ਜਿਹੜੀ ਹੈ ਆਈਸ ਹਾਕੀ ਹੈ ਕੋਈ ਡਿਪਾਰਟਮੈਂਟ ਉਹ ਬੱਚੇ ਬੱਚੀਆਂ ਨੂੰ ਕੋਈ ਖੇਡਾਂ ਦੇ ਸਮਾਨ ਦੇ ਵਾਸਤੇ ਕੁਛ ਸਪਲਾਈ ਕਰਦਾ ਕੁਛ ਨਹੀਂ ਦੇਖੋ ਜੀ ਮੈਨੂੰ ਸਕੂਲਾਂ ਦੇ ਪ੍ਰੋਗਰਾਮ ਦਾ ਨਹੀਂ ਪਤਾ ਵੀ ਸਕੂਲ ਪ੍ਰੋਵਾਈਡ ਕਰਦੇ ਆ ਜਾਂ ਬੱਚੇ ਆਪਣਾ ਸਮਾਨ ਆਪ ਲੈਂਦੇ ਆ ਜੇ ਦੇਖਿਆ ਜਾਵੇ ਗੱਲ ਤਾਂ ਕੋਚਿੰਗ ਦੀ ਹੈ ਸਮਾਨ ਤਾਂ ਕੋਈ ਮਹਿੰਗਾ ਨਹੀਂ ਹੈ ਆਉਣ ਵਾਲੇ ਚਾਹੀਦੇ ਉਹ ਮਹਿੰਗਾ ਜੇ ਕੋਚਿੰਗ ਸਸਤੀ ਫ੍ਰੀ ਮਿਲ ਜਾਵੇ ਹਾਕੀ ਸਟਿੱਕ ਤਾਂ ਕੁਛ ਨੀ ਉੱਥੋਂ ਇੰਡੀਆ ਤੋਂ ਆ ਜਾਂਦੀ ਹੈ ਕੋਈ 15,000 1200 ਦੀ 2000 ਦੀ ਆਜੂ ਪਰ ਸਿਖਾਉਣ ਵਾਲੇ ਨੀ ਮਿਲਦੇ ਇੱਥੇ ਸਮਾਂ ਕੱਢਣਾ ਤੇ ਸਿੱਖਣ ਦਾ ਸ਼ੌਕ ਹੋਵੇ ਜੀ ਫਿਰ ਚੀਜ਼ਾਂ ਤਾਂ ਕ੍ਰੀਏਟ ਹੋ ਜਾਂਦੀਆਂ ਨੇ ਐਡੀ ਕੋਈ ਗੱਲ ਨੀ ਬਾਬਾ ਸਾਹਿਬ ਸਿੰਘ ਜੀ ਬੇਦੀ ਉਹਨਾਂ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਾ ਕੱਲ ਨੂੰ ਤੇ ਐਤਵਾਰ ਨੂੰ 10 ਤਰੀਕ ਨੂੰ ਭੋਗ ਪੈਣਾ ਸਮੂਹ ਸੰਗਤ ਨੂੰ ਬੇਨਤੀ ਹੈ ਜਿਹੜੀ ਮਨਸੂਰਾਂ ਦੀ ਸੰਗਤ ਵੱਲੋਂ ਰਲ ਕੇ ਕੀਤਾ ਜਾਂਦਾ ਸਾਹਿਬ ਸਿੰਘ ਬੇਦੀ ਉਹਨਾਂ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਕੱਲ ਨੂੰ ਪ੍ਰਾਰੰਭ ਹੋ ਜਾਣੇ ਨੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਸੁਸਾਇਟੀ ਦੇ ਵਿੱਚ ਤੇ ਐਤਵਾਰ ਨੂੰ ਪੈਣੇ ਨੇ ਭੋਗ ਕੱਲ ਮੈਂ ਭੁੱਲ ਗਿਆ ਜਗਦੀਪ ਖੰਗੂੜਾ ਕਹਿੰਦਾ ਦੇਖਿਓ ਸਹੁਰਿਆਂ ਦਾ ਕੰਮ ਹੈ ਅੱਜ ਨਾ ਭੁੱਲ ਚ ਮੈਂ ਹੁਣੇ ਹੀ ਦੱਸਦਾ ਫਿਰ ਭੁੱਲ ਜਾਣਾ ਬਾਬਾ ਸਾਹਿਬ ਸਿੰਘ ਦੀ ਬੇਦੀ ਦੀ ਯਾਦ ਦੇ ਵਿੱਚ ਕੱਲ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਾ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਸੁਸਾਇਟੀ ਦੇ ਵਿੱਚ ਤੇ ਮਨਸੂਰਾਂ ਦੀ ਸੰਗਤ ਵੱਲੋਂ ਯੋਧਾ ਮਨਸੂਰਾਂ ਦੋ ਪਿੰਡ ਇਕੱਠੇ ਨੇ ਯੋਧਾ ਤੇ ਮਨਸੂਰਾਂ ਜੋ ਇਹ ਮਨਸੂਰਾਂ ਦੀ ਸੰਗਤ ਵੱਲੋਂ ਜਾਣਕਾਰੀ ਕੋਈ ਲੈਣੀ ਹੋਵੇ ਤਾਂ ਗੁਰਦੁਆਰਾ ਸਾਹਿਬ ਦਾ ਨੰਬਰ 604-832-3441 ਹੈ 604-832-3441 604-639-7291 ਤੇ ਇੱਕ ਹੋਰ ਯਾਦ ਵੀ ਕਰਾਦੀ ਕਹਿੰਦੇ ਜਦ ਦਿੱਲੀ ਚੜ੍ਹਨ ਜਾਂਦੇ ਹੁੰਦੇ ਚੜ੍ਹਾਉਣ ਜਾਂਦੇ ਹੁੰਦੇ ਸਪੈਸ਼ਲ ਪਿੰਡੋਂ ਬੰਦੇ ਕਹਿੰਦੇ ਪੰਜਾਬ ਚ ਸੋਫੀਆ ਮਿਲਣੋਂ ਹਟ ਗਈ ਸੌਫੀਆ ਵੀ ਕਹਿੰਦੇ ਕੋਈ ਸੋਫੀਆ ਵੀ ਕਹਿੰਦਾ ਅਲੱਗ ਅਲੱਗ ਨਾ ਤੇ ਉਹ ਚ ਸੌਂਫ ਦਾ ਜ਼ਿਆਦਾ ਅਰਕ ਪਾਇਆ ਹੁੰਦਾ ਤੇ ਉਹ ਚਿੱਟੀ ਹੋ ਜਾਂਦਾ ਦੁੱਧ ਅਰਕੀ ਇੱਥੇ ਵੀ ਜਿਹੜੇ ਐਕਸਪਾਇਲਟ ਨੇ ਸਟੀਲ ਦੇ ਡਰਾਮਾ ਵਾਲੇ ਉਹਨਾਂ ਉਹ ਵੀ ਇਹ ਕਰਦੇ ਆ ਕੰਮ ਉਹਨਾਂ ਦੇ ਕੋਲ ਪਿਤਾ ਪੁਰਖੀ ਨੁਕਸੇ ਉਹ ਲੈ ਕੇ ਆਏ ਨੇ ਤੇ ਇੱਥੇ ਵੀ ਉਹਨਾਂ ਨੇ ਮੁੱਕਣੇ ਇੱਥੇ ਤਾਂ ਮੌਜ ਕਹਿੰਦੇ ਬਹੁਤ ਹੋ ਗਈ ਟੁੱਲੂ ਪੰਪ ਤੋਂ ਲਿਜਾ ਕੇ ਉੱਥੇ ਤਾਂ ਬਹੁਤ ਰੂੜੀਆਂ ਚ ਇੱਧਰ ਉੱਧਰ ਤੂੜੀਆਂ ਦੇ ਵਿੱਚ ਚਾਟੀਆਂ ਦੱਬਣੀਆਂ ਪੈਂਦੀਆਂ ਤੇ ਰੌਲਾ ਪੈਂਦਾ ਫਿਰ ਕੰਨ ਲਾ ਕੇ ਸੁਣਨਾ ਹੁੰਦਾ ਜਿਵੇਂ
ਵਾਜਾ ਸੁਰ ਕਰਦਾ ਹੁੰਦਾ ਬੰਦਾ ਕੰਨ ਲਾ ਕੇ ਵੀ ਚੱਲੀ ਕਿ ਨਹੀਂ। ਨਿਸ਼ਾਦਰ ਘੋਲ ਅੱਧੀ ਰਾਤ ਤੂੜੀ ਹਟਾ, ਬਹੁਤ ਔਖਾ ਹੁੰਦਾ ਸੀ। ਕਈ ਪਿੰਡਾਂ ਦੀ ਬਣਦੀ ਬਹੁਤ ਹੁੰਦੀ ਸੀ, ਉਹ ਨੀ ਸੀ ਖਬਰ ਕਰਦੇ। ਮਾੜੇ ਪਿੰਡ ਦੇ ਵਿੱਚ ਅਗਲੇ ਨੂੰ ਜੇ ਮਾੜਾ ਜਾਂ ਮੁਸ਼ਕ ਤੋਂ ਆਇਆ ਨੀ, ਸਿੱਧਾ ਠਾਣੇ। ਇੱਥੇ ਤਾਂ ਮੌਜ ਹੋ ਗਈ ਲੋਕਾਂ ਨੂੰ ਆ ਕੇ, ਉਹ ਕਹਿੰਦੇ ਸਵਾਦ ਤਾਂ ਇੱਥੇ ਆਇਆ ਕੱਢਣ ਦਾ। ਸਟੀਲ ਦੀਆਂ ਡਰੰਮੀਆਂ ਪੱਕੀਆਂ, ਡਰੰਮ ਥੱਲੇ ਗੈਸ ਦੇ, ਪੂਰੇ ਪਿਛਲੇ ਰੂਮ ਚ ਗੈਸ ਦੇ ਕਨੈਕਸ਼ਨ ਪੂਰੇ ਰੱਖ। ਟੁੱਲੂ ਪੰਪ ਤੇ ਵਿੱਚੋਂ ਸਮਾਨ ਵਿੱਚ ਆਉਂਦਾ ਤੇ ਉਹਦੇ ਵਿੱਚੋਂ ਜਦ ਕੱਢ ਕੇ ਸੁੱਟਦੇ ਆ, ਸਿੱਧਾ ਹੀ ਸੀਵਰ ਦੀਆਂ ਪਾਈਪਾਂ ਸਿੱਧੀਆਂ ਜੋੜੀਆਂ ਹੋਈਆਂ ਨੇ, ਕਹਿੰਦੇ ਜਾਣ ਦੇ ਥੱਲੇ ਦੀ। ਤੇ ਬਿੱਲੀ ਦੀ ਪੂੰਛ ਜਿੱਡੀ ਕਹਿੰਦੇ ਧਾਰ ਪੈਂਦੀ ਹੈ। ਬਸ ਇਹ ਠਰਕ ਹੀ ਹੈ, ਉਹ ਬਣਾਉਂਦੇ ਕਰਦੇ ਖਰਚਾ ਤਾਂ ਬਹੁਤ ਕਰ ਲੈਂਦੇ ਨੇ ਤੇ ਬਈ, ਪਰ ਉਹ ਆਪਣੇ ਮਨ ਦੇ ਵਿੱਚ ਹੈ ਉਹਨਾਂ ਦੇ ਕਿ ਬਈ ਨਾ, ਇਹਦੇ ਬਿਨਾਂ ਗੱਲ ਕੰਪਲੀਟ ਨਹੀਂ ਹੈ ਤੇ ਕੰਪਲੀਟ ਕਰਦੇ। ਕਈ ਤਾਂ ਵੀਡੀਓ ਵੀ ਪਾਉਂਦੇ ਆ ਫਿਰ ਵੀ ਆਹ ਦੇਖੋ ਜੀ ਚੱਲਦੀ ਡਿਸਟਿਲਰੀ ਸਾਡੀ। ਖੈਰ ਉਹ ਵਧੀਆ ਵੈਦ ਨੇ ਜਿਹੜੇ, ਜੇ ਉਹਨਾਂ ਤੋਂ ਸਮਝਾ ਦੇਣ ਵੀ ਇਹਦੇ ਵਿੱਚ ਕੀ ਪੈ ਸਕਦਾ ਕੀ ਨਹੀਂ ਪੈ ਸਕਦਾ। ਬਾਕੀ ਪਿੰਡਾਂ ਚ ਤਾਂ ਬਹੁਤ ਪ੍ਰਚਲਿਤ ਗੱਲਾਂ ਹੁੰਦੀਆਂ ਸੀ, ਇਹ ਚ ਆਹ ਪਾਤਾ, ਇਹ ਚ ਆਹ ਪਾਤਾ, ਇਸ ਤਰ੍ਹਾਂ ਨਹੀਂ, ਉਹਨੂੰ ਦਵਾਈ ਦੀ ਤੌਰ ਤੇ। ਹੁਣ ਡਾਕਟਰ ਪੁਰੇਵਾਲ ਨੇ ਮੈਨੂੰ ਪਰਸੋਂ ਇੱਕ ਗੱਲ ਦੱਸੀ, ਸਟੂਡੀਓ ਤੋਂ ਨਿਕਲਦੇ ਉਹ ਕਹਿੰਦੇ ਤੈਨੂੰ ਪਤਾ ਵੀ ਗ੍ਰੀਕ, ਪੁਰਾਣੇ ਗ੍ਰੀਸ ਦੇ ਬੰਦੇ ਵੋਡਕਾ ਨੀ, ਉਹ ਘਰ ਦੀ ਮੂਨਸ਼ਾਈਨ ਦੇ ਵਿੱਚ, ਘਰ ਦੀ ਦਾਰੂ ਕੱਢੀ ਦੇ ਵਿੱਚ ਅੱਧੀ ਬੋਤਲ ਤੱਕ ਦੇਗੀ ਮਿਰਚ ਪਾ ਦਿੰਦੇ, ਕੈਨ ਪੈਪਰ ਜਿਹਨੂੰ ਕਹਿੰਦੇ ਨੇ, ਜਿਹੜੀ ਦੇਗੀ ਨਾ ਮੈਂ ਕਹਾ ਉਹਨੂੰ, ਉਹਦੇ ਚ ਜਿਹਦੇ ਚ ਮਿਰਚਾਂ ਦੇ ਬੀ ਦਿਖਦੇ ਹੁੰਦੇ ਆ ਤੇ ਮਹੀਨੇ ਬਾਅਦ ਫਿਰ ਉਹਨੂੰ ਪੀਣ ਲੱਗਦੇ, ਉਹ ਨਾੜੀਆਂ ਸਾਫ਼ ਕਰ ਦਿੰਦਾ। ਮੇਰੇ ਹੁਣ ਕਹਿਣ ਤੇ ਤੁਸੀਂ ਨਾ ਕਰ ਲਿਓ, ਮੈਨੂੰ ਤਾਂ ਡਾਕਟਰ ਸਾਹਿਬ ਨੇ ਗੱਲ ਦੱਸੀ। ਪਰ ਊ ਇਹ ਲਾਲ ਮਿਰਚਾਂ, ਦੇਗੀ ਮਿਰਚਾਂ ਦੇ ਜਿਹੜੇ ਕੈਪਸੂਲ ਨੇ, ਉਹ ਕੈਪਸੂਲ ਜਿਹੜੇ ਨੇ ਉਹ ਬਹੁਤ ਕੰਮ ਕਰਦੇ ਆ ਤੁਹਾਡੀਆਂ ਨਾੜਾਂ ਨੂੰ, ਜਿਹੜੀ ਕੋਲੈਸਟਰੋਲ, ਕਸਟਰੈਲ ਜਿਹਨੂੰ ਕਹਿੰਦੇ ਆਪਾਂ, ਕੋਲੈਸਟਰੋਲ ਨੂੰ ਸਾਫ਼ ਕਰਦੀਆਂ ਨੇ, ਲਚਕ ਵਧਾ ਦਿੰਦੀਆਂ ਨੇ। ਕੈਨ ਪੈਪਰ ਦੇ ਇੱਥੇ ਗਰੋਸਰ ਜਿਹੜੇ ਨੇ, ਔਰਗੈਨਿਕ ਜਿਹੜਾ ਦਵਾਈਆਂ ਦਾ ਸਪਲੀਮੈਂਟ ਦਾ ਸਟੋਰ ਹੈ, ਉੱਥੋਂ ਉਹ ਮਿਲਦੇ ਨੇ, ਬਹੁਤ ਲੋਕ ਖਾਂਦੇ ਨੇ ਉਹਨਾਂ ਨੂੰ। ਡਾਕਟਰ ਸਾਡਾ ਭਾਈ ਸਾਹਿਬ ਜਿਹੜਾ ਹਰਵੀਰ ਸਿੰਘ ਗਰੇਵਾਲ ਜੀ ਨੂੰ ਮੈਂ ਡਾਕਟਰ ਕਹਿਣਾ ਹੁੰਦਾ, ਇੰਜੀਨੀਅਰ ਵੀ ਆ, ਉਸ ਤੋਂ ਬਾਅਦ ਪਾਲਿਸੀ ਮੇਕਰ ਵੀ ਆ, ਆਲ ਇਨ ਵਨ ਆ। ਉਹਨੇ ਵੀ, ਉਹਨਾਂ ਨੇ ਵੀ ਦੱਸੀ ਗੱਲ ਕਿ ਵਾਕਈ ਕੈਨ ਪੈਪਰ ਦੀਆਂ ਜਿਹੜੇ ਦੇਗੀ ਮਿਰਚ ਕਹਿ ਸਕਦਾ ਉਹਨੂੰ ਮੈਂ, ਲਾਲ ਮਿਰਚ। ਬਿਮਾਰੀਆਂ ਜਿਹੜੀਆਂ ਵਧੀਆਂ ਪੰਜਾਬ ਦੇ ਵਿੱਚ ਮਿੱਤਰੋ, ਉਹ ਵਧੀਆ ਹੀ ਇਹਦੇ ਕਰਕੇ ਵੀ ਘਰਾਂ ਦੇ ਵਿੱਚੋਂ ਲਾਲ ਮਿਰਚ ਚੱਕਤੀ, ਉਹਦੇ ਬਾਅਦ ਦੇਸੀ ਘਿਓ ਤੇ ਮੱਖਣੀ ਚੱਕ ਕੇ ਗਿੰਨੀ ਦੀਆਂ ਫੋਟੋਆਂ ਦੇਖ ਕੇ ਸਾੜੀ ਪਾ ਕੇ, ਇੱਕ ਪੂਰੀਆਂ ਬਣਾਉਂਦੀ ਇਸਤਰੀ ਦੀਆਂ ਦੇਖ ਕੇ ਫੋਟੋਆਂ, ਵੀ ਮਹਿਕ ਆਉਂਦੀ ਆ ਇੱਕ ਜਵਾਕ ਗੋਲ ਜਾ ਕੇ ਜੱਫੀ ਪਾਉਣ ਦਾ, ਮੰਮਾ ਜੀ ਕੀ ਬਣ ਰਿਹਾ, ਕਹਿੰਦੀ ਪੂਰੀਆਂ ਬਣਾ ਰਹੇ, ਕਾਹਦੇ ਚ ਬਣਾ ਰਹੇ ਹੋ, ਗਿੰਨੀ ਆ ਬੇਟਾ ਇਹ, ਬਸ ਗਿੰਨੀ ਉਹ ਗਿੰਨੀ ਕਰਤੀ। ਫਿਰ ਸਫੋਲੇ ਤੇ ਆ ਗਏ, ਕਦੇ ਤੁਸੀਂ ਜਦੋਂ ਬਣਦਾ ਤੇਲ ਆ ਉਹਨੂੰ ਰਿਫਾਈਨ, ਪਤਾ ਕਿਉਂ ਕਹਿੰਦੇ ਤੇ, ਬਈ ਕੱਚੀ ਘਾਣੀ ਦੇ ਤੇਲ ਦੇ ਵਿੱਚ ਕੈਮੀਕਲ ਪਾ ਕੇ ਉਹਨੂੰ ਨਿਤਾਰ ਦਿੰਦੇ ਨੇ, ਉਹ ਆ ਰਿਫਾਈਨ। ਜਿਉਂ ਪਿੱਛੇ ਪਏ ਤੇ ਦੇਸੀ ਘਿਓ ਦੀਆਂ ਤੌੜੀਆਂ ਖੂੰਜੇ ਲਾਤੀਆਂ, ਫਿਰ ਕੋਈ 32 ਸਾਲ ਦਾ ਬੁੜਕ ਗਿਆ, ਕੋਈ 35 ਸਾਲ ਦਾ ਬੁੜਕ ਗਿਆ, ਕਿਸੇ ਦੇ ਸਟੰਟ ਕਹਿੰਦੇ ਨੇ ਉੱਥੇ, ਸਟੰਟ ਪਿਆ ਇਹਦੇ, ਕਿਸੇ ਦੇ ਵੱਡੇ ਆਪਰੇਸ਼ਨ ਨਾਲ ਦਿਲ ਦਾ ਹੋਇਆ, ਬਹੁਤ ਗੱਲਾਂ ਚੱਲ ਪਈਆਂ ਉੱਥੇ। ਤੇ 523 ਇੱਕ ਵਾਰ ਉਹ ਮਣਕਿਆਂ ਵਾਲਾ ਪਾਈ ਫਿਰੇ ਬ੍ਰੈਸਲੈਟ, ਮੈਂ ਕਿਹਾ ਤਾਈ ਕੀ ਹੋ ਗਿਆ ਹੈ, ਕਹਿੰਦੀ ਮੇਰਾ ਬਲੱਡ ਵੱਧਦਾ ਹੈ। ਬਲੱਡ ਜਿਹੜੀਆਂ ਚੀਜ਼ਾਂ ਕਹਿੰਦਾ ਸੀ, ਖੂਨ ਬਲੱਡ ਪ੍ਰੈਸ਼ਰ ਨਹੀਂ ਸੀ ਕਹਿੰਦੇ, ਬਲੱਡ ਵੱਧਦਾ, ਬਲੱਡ ਮਤਲਬ ਜਿਹਨੇ ਕਹਿਣਾ ਉਹੀ ਚੀਜ਼ਾਂ ਉੱਥੇ ਠੀਕ ਨੇ। ਅਸੀਂ ਘਰ ਦੇ ਵਿੱਚੋਂ ਜੈਵਿਕ ਖਾਣੇ ਚੱਕਤੇ ਮਿੱਤਰੋ, ਕਿੱਡੀ ਬਰਬਾਦੀ ਹੋਈ ਵੀ ਕੁੜੀ ਦਾ ਵਿਆਹ, ਉਹ ਕਹਿੰਦੇ ਫੁਲਕੇ ਕਾਲੇ ਨਾ ਹੋ ਜਾਣ, ਛਾਣ ਦੇ ਉਹਨੂੰ, ਕੱਢ ਕੇ ਬੂਰਾ ਵਿੱਚੋਂ ਬਾਹਰ ਮਾਰਿਆ, ਚੋਕਰ ਫੇਰ, ਇਹ ਤਾਂ ਛਾਣਦੇ ਸੀ, ਫੇਰ ਹੁਣ ਕਣਕ ਦਾ ਉੱਪਰੋਂ ਛਿਲਕਾ ਲਾ ਕੇ ਬਣਾਉਣ ਲੱਗ। ਮਾਂਜ ਤੇ ਫਿਰ ਕੂਕਿਆਂ ਦੇ ਡੋਲ ਵਾਂਗੂ, ਕੋਈ ਕਿੱਧਰ ਮੂੰਹ ਹਿਲਾਈ ਪਿਆ, ਕੋਈ ਕਿੱਧਰ ਮੂੰਹ ਉਡਾਈ ਪਿਆ, ਖਤਮ ਕਹਾਣੀ।
ਸੋ ਇਹੀ ਚੀਜ਼ਾਂ ਸੀ ਅਸੀਂ ਘਰ ਦੀਆਂ ਚੀਜ਼ਾਂ। ਹੁਣ ਇੱਥੇ $500 ਲੱਗ ਜਾਂਦਾ ਗਰਮੀ ਦੇ ਵਿੱਚ ਫਲਵਾੜੀ ਲਾਉਂਦੇ ਨੂੰ ਪਿੱਛੇ ਸਾਰੇ ਆਪਾਂ ਲਾਉਣੇ ਆ ਰਿਓ ਸਟਾ ਹੋਏ ਆਹ ਸਟਾ ਹੋਏ ਉਹਦੇ ਚੋਂ ਸਬਜ਼ੀ 500 ਦੇ ਵਿੱਚੋਂ 50 ਪਾਉਣ ਨੀ ਹੁੰਦੀ $10 ਪਾਉਣ ਦੀ ਹੁੰਦੀ ਪਰ ਸਵਾਦ ਉਹਦਾ ਕਿੱਡਾ ਕਿਉਂਕਿ ਸਾਖਰਤਾ ਹੋ ਗਈ ਅਵੇਅਰਨੈਸ ਹੋ ਗਈ। ਉੱਥੇ ਵੀ ਹੁਣ ਹੋ ਰਹੀ ਹੈ ਮੁੜ ਕੇ ਆ ਜਾਣ ਲੋਕ ਘਰਾਂ ਨੂੰ ਪਾਣੀ ਪੂਣੀ ਬਚਾ ਲੈਣ ਨਹੀਂ ਤਾਂ ਪਾਣੀ ਮਿੱਤਰਾ ਮੁੱਕ ਗਿਆ। ਹੁਣ ਦੁੱਖ ਦੀ ਕਹਾਣੀ ਇਹ ਹੈ ਬਈ ਬਾਘ ਆਉਂਦਾ ਘਰ ਨੂੰ ਦਿਖਦਾ ਨੀ ਉਹ ਕਹਿੰਦੇ ਕੁੱਤਾ ਖੜਾ ਬਾਹਰ ਖੜਾ ਬਘਿਆੜਾ ਬਾਹਰ। ਹੁਣ ਪਾਣੀ ਮੁੱਕ ਰਿਹਾ ਮਹਿਸੂਸ ਨਹੀਂ ਕਰ ਰਿਹਾ ਕਹਿੰਦੇ ਸਾਡਾ ਚੱਲਦਾ ਬੋਰ ਦੇਖੀ ਜਾਓ ਬਸ 90 ਫੁੱਟ ਤੇ ਜਿੱਥੇ ਪਹਿਲਾਂ ਆਪਣਾ ਪਾਂਡੂ ਸੀ ਉਹ ਤਾਂ ਖਤਮ ਹੋ ਗਿਆ ਸਾਫ਼ ਹੋ ਗਿਆ ਖੜਕਦਾ ਉੱਥੇ ਪੱਥਰ 280-300 ਪੌੜੇ ਉਹ ਪਿੰਡਾਂ ਦੀ ਗੱਲ ਹੈ ਜਿੱਥੇ 3-3 ਨਹਿਰਾਂ ਵਗਦੀਆਂ ਸਾਡੇ ਆਲੇ ਦੁਆਲੇ ਦੀ ਉੱਥੇ ਦੀ ਗੱਲ ਕਰਦਾ ਮੈਂ। ਬਣੂਗਾ ਕੀ ਸਾਡਾ ਕਾਲਾ ਜਿਹੜੇ ਬਲਾਕ ਜਿਹੜੇ ਬਲੈਕ ਏਰੀਏ ਚ ਆ ਗਏ ਉਹ ਨੀ ਹਟਦੇ ਝੋਨਾ ਬੀਜਣੋ ਨੀ ਹਟਦੇ ਜਿੱਦਣ ਪਾਣੀ ਨੂੰ ਤਰਸਣਗੇ। ਫੋਟੋਆਂ ਦਿਖਾ ਰਹੇ ਨੇ ਆ ਦੇਖੋ ਜੀ ਬੜੀਆਂ ਨਹਿਰਾਂ ਤੇ ਇਹਨਾਂ ਰਿਕਸ਼ਿਆਂ ਦੇ ਵਿੱਚ ਪਾਣੀ ਲੈ ਕੇ ਜਾਂਦੇ ਨੇ ਲੋਕ ਫਿਰੋਜ਼ਪੁਰ ਵਾਲੀਆਂ ਨਹਿਰਾਂ ਚ ਦੱਸ ਓਕੇ ਉਹਨੂੰ ਦੇਖ ਕੇ ਗਾਉਣ ਵਾਲਾ ਸਿੱਧੂ ਹੈ ਮੁੰਡਾ ਉਹ ਖੜਾ ਉੱਥੇ ਕਦੇ ਕਦੇ ਖੇਲ ਲਿਆ ਕਨੀ ਜਿਹਦਾ ਗੀਤ ਸੀ ਤੇ ਨਿਰਮਲ ਸਿੱਧੂ ਉਹ ਪਿੱਟ ਰਿਹਾ ਉਹ ਕਹਿੰਦਾ ਆਹ ਕੀ ਹੋ ਗਿਆ ਲੋਕੋ ਪਾਣੀ ਮੁੱਕ ਗਿਆ ਤੁਹਾਡੇ ਪਿੰਡਾਂ ਦਾ ਪੀਣ ਵਾਲਾ ਹੈ ਨੀ ਪਰ ਨਹੀਂ ਸਮਝੇ ਉਹ ਕਹਿੰਦੇ ਹੀਰ ਤਾਂ ਜੰਮੇ ਗਰ ਗੁਆਂਢੀ ਸਾਡਾ ਪਾਣੀ ਕਿਵੇਂ ਮੁੱਕ ਜੂ ਸਾਡੇ ਬਹੁਤ ਆ ਬੇਆਮ ਹੈ ਪਾਣੀ ਪਾਣੀ ਤਾਂ ਆਹ ਦੇਸ਼ ਇਹ ਫਿਕਰ ਕਰ ਰਹੇ ਨੇ ਜਿੱਥੇ ਸੈਂਟਾਂ ਦੇ ਹਿਸਾਬ ਨਾਲ ਗੈਲਣਾ ਭਰ ਕੇ ਲੋਕ ਬੋਤਲਾਂ ਚ ਪਾ ਕੇ $2-2 ਦੀਆਂ ਵੇਚਦੇ ਨੇ ਔਰ ਠੰਡਾ ਪਾਣੀ ਯੱਕ ਔਰ ਜਿੱਡਾ ਜ਼ਹਿਰ ਠੰਡਾ ਪਾਣੀ ਆ ਤੁਹਾਡੇ ਸਰੀਰ ਲਈ ਇਦੋਂ ਵੱਡੀ ਜ਼ਹਿਰ ਹੈ ਕੋਈ ਪਾਣੀ ਕਦੇ ਵੀ ਠੰਡਾ ਨੀ ਪੀਣਾ ਚਾਹੀਦਾ ਜ਼ਿੰਦਗੀ ਚ ਕਦੇ ਵੀ ਕੋਸਾ ਪਾਣੀ ਅਸਲ ਤਾਂ ਪੀਣਾ ਚਾਹੀਦਾ ਥੋੜੀ ਜਿਹਾ ਜੇ ਕੋਸਾ ਨਹੀਂ ਤਾਂ ਘੱਟੋ ਘੱਟ ਟੂਟੀ ਦਾ ਬਹੁਤ ਠੰਡਾ ਹੈ ਮੂੰਹ ਚ ਘਕਾ ਕੇ ਫਿਰ ਪਾਣੀ ਤੁਹਾਡਾ ਅੰਦਰ ਜੂਸ ਵੀ ਕੋਈ ਜਿਹੜਾ ਘਰੇ ਕਰਦੇ ਹੋ ਜੂਸ ਉਹ ਵੀ ਮੂੰਹ ਦੇ ਵਿੱਚ ਦੀ ਘੁਮਾ ਕੇ ਕੁੰਡਲੀ ਕਰਕੇ ਅੰਦਰ ਜਾਣਾ ਚਾਹੀਦਾ ਜੇ ਲਾਰਵ ਜਿਹੜਾ ਅੰਦਰ ਤੁਹਾਡਾ ਲਵ ਜਿਹੜਾ ਥੁੱਕ ਆ ਉਹ ਨਾਲ ਨਹੀਂ ਰਲਦਾ ਤੇ ਫਿਰ ਉਹ ਕੰਮ ਨਹੀਂ ਕਰਦਾ। ਸਿਹਤ ਆਪਣੀ ਜਿਹੜੀ ਸੰਭਾਲੋ ਇਹ ਜਿਹੜੀਆਂ ਉੱਥੇ ਸੁਨੇਹਾ ਦਓ ਕਿਵੇਂ ਨਾ ਕਿਵੇਂ ਉਹ ਪਾਣੀ ਦੇ ਨੂੰ ਸਾਂਭ ਲੈਣ ਲੋਕ ਨਹੀਂ ਮੁੱਕ ਗਿਆ ਪਾਣੀ 10 ਸਾਲ ਤਾਂ ਐਂ ਆ ਜਾਣੇ ਨੇ ਹੁਣ ਕੈਨੇਡਾ ਇਹਨੂੰ ਕੋਈ 30 ਸਾਲ ਕਹਿੰਦਾ ਕੋਈ 40 ਕਹਿੰਦਾ ਕੋਈ ਕਹਿੰਦਾ 70 ਦਾ ਆਇਆ ਸੀ ਆ ਕੱਲ ਹਲੇ ਤੱਕ ਇਉਂ ਲੱਗਦਾ ਵੀ ਹਲੇ ਕੱਲ ਆਇਆ ਕੱਲ ਬੇਸਮੈਂਟ ਕਿਰਾਏ ਤੇ ਲਈ ਤੀ ਸਾਲ 21 ਹੋ ਗਿਆ ਆ ਨਾ 24 ਮੈਂ ਤਾਂ 2-3 ਘੱਟ ਕਰ ਗਿਆ 24 ਹੋ ਗਏ ਪਹਿਲਾਂ ਆ ਕੇ ਜੇ ਕਿਸੇ ਨੂੰ ਪੁੱਛਣਾ ਬਾਈ ਕਿੰਨੇ ਹੋ ਗਏ 20 ਡਾਲਰ ਇੱਥੇ ਹੀ ਬੈਠੇ ਹੋ ਚੰਗੇ ਬੰਦੇ ਹੋ ਯਾਰ ਕਹਿੰਦਾ ਕਿਉਂ ਉਹ 20 ਇਹ ਤਾਂ ਸਾਲ 5 ਲਾ ਕੇ ਗਏ ਲੈ ਪਿੱਛੇ ਨੂੰ ਆ ਫਿਰਦਿਆਂ ਡਬਕਦੇ ਜਦ ਅੱਖ ਖੋਲਦੇ ਆ ਪੰਜਾਬ ਦੀ ਯਾਦ ਆਉਂਦੀ ਹੈ ਸੌਣ ਵੇਲੇ ਪੰਜਾਬ ਦੀ ਯਾਦ ਆਉਂਦੀ ਹੈ ਕਰ ਕੱਖ ਨੀ ਸਕ ਪਰ ਉਹਨੂੰ ਬਸ ਤਾਂ ਆਪਾਂ ਰੱਖ ਲਈਏ ਜੇ ਉੱਥੋਂ ਪਾਣੀ ਉਹ ਮੁੱਕ ਗਿਆ ਤਾਂ ਗੱਲ ਮੁੱਕ ਗਈ ਬਸ। ਗੀਤ ਸੁਣਾਵਾਂ ਗੀਤ ਸੁਣਾਉਣ ਤੋਂ ਬਾਅਦ ਫੇਰ ਗੱਲਬਾਤ ਤੋਰਦੇ ਹਾਂ ਆਪਣੀ ਜ਼ਿੰਦਗੀ ਦੀ ਇੱਕ ਰਜਤਪਾਲ ਸਿੰਘ ਉਹਨਾਂ ਨਾਲ ਗੱਲ ਕਰ ਲਈਏ ਜੀ। ਰਜਤਪਾਲ ਸਿੰਘ ਜੀ ਕੀ ਕਹਿਣਾ ਚਾਹੁੰਦਾ ਲਾਈਨ ਨੰਬਰ 4 ਬਿਲਕੁਲ ਅਸੀਂ ਜਿਹੜਾ ਹੋਰੇ ਪਾਸੇ ਨੂੰ ਤੁਰ ਪੈ ਗਏ ਹਾਂ ਖਾਣੇ ਬਿਲਕੁਲ ਅਸੀਂ ਬਦਲ ਲਏ ਇਹ ਚ ਕੋਈ ਸ਼ੱਕ ਵਾਲੀ ਗੱਲ ਨੀ ਪਰ ਜਿਹੜੀ ਤੁਸੀਂ ਪਾਣੀ ਵਾਲੀ ਗੱਲ ਕੀਤੀ ਸੀ ਇਹ ਗੱਲ ਸਹੀ ਆ ਉੱਥੇ ਕਿਸੇ ਨੂੰ ਪਰਵਾਹ ਨੀ ਉੱਥੇ ਇਹੋ ਦੇਖਿਆ ਜਾਂਦਾ ਵੀ ਝੋਨੇ ਦਾ ਜਿਹੜਾ ਆ ਝਾੜ ਵਧੀਆ ਨਿਕਲਦਾ ਤੇ ਝੋਨੇ ਦੇ ਪੈਸੇ ਸੋਹਣੇ ਬਣਨੇ ਆ ਤੇ ਇਹ ਬੀਜੀ ਆ ਕਿਉਂ ਸਰਕਾਰਾਂ ਦਿੰਦੀਆਂ ਆ ਵੀ ਉਹੀ ਭਾਅ ਹੈਗੇ ਆ ਤੇ ਇੱਥੇ ਮੈਂ ਮਾੜੀ ਜਿਹੀ ਉਦਾਹਰਨ ਦੇਣੀ ਚਾਹੁੰਦਾ ਜਿਹੜੀ ਚੰਗੀ ਕਿਸੇ ਦੀ ਉਦਾਹਰਨ ਹੈ ਨਾ ਉਹ ਸਦਾ ਦੇਖਣੀ ਚਾਹੀਦੀ ਹੈ ਜਦੋਂ ਕਿ ਅਸੀਂ ਕੰਪੇਅਰ ਕਰਦੇ ਹਾਂ ਵੀ ਇੱਥੇ ਵੀ ਮਾੜਾ ਹੋ ਰਿਹਾ ਤੇ ਉੱਥੇ ਹੋ ਗਿਆ ਤਾਂ ਕੀ ਹੋਇਆ ਜਾਂ ਉੱਥੇ ਹੋ ਰਿਹਾ ਤੇ ਇੱਥੇ ਹੋ ਰਿਹਾ ਮਾੜੀ ਦੀ ਕਦੇ ਉਦਾਹਰਨ ਨੀ ਚੰਗੇ ਵੱਲ ਦੇਖ ਕੇ ਚੰਗਾ ਕਰਨਾ ਚਾਹੀਦਾ। ਹੁਣ ਇੱਥੇ ਜਦੋਂ ਆਪਾਂ ਘਰ ਵੀ ਬਣਾਉਂਦੇ ਹਾਂ ਇੱਥੇ ਤੁਹਾਡੇ ਜਿਹੜਾ ਮੋਹਰੇ ਛੱਤ ਦਾ ਪਾਣੀ ਕਿੱਥੇ ਜਾਣਾ ਹੈ ਤੁਹਾਡੀ ਰਸੋਈ ਦਾ ਪਾਣੀ ਕਿੱਥੇ ਜਾਣਾ ਜਿੱਦਾਂ ਹੁਣ ਤੁਸੀਂ ਆਹ ਦੱਸਿਆ ਸੀ ਤੇ ਉਹ ਟੁੱਲੂ ਲਾ ਕੇ ਤਾਂ ਉਹ ਜਾ ਕੇ ਨਾ ਰੋੜ ਦਿੰਦੇ ਆ ਉਹ ਵੀ ਮਾੜੀ ਗੱਲ ਆ। ਜਿਹੜਾ ਸਗਾਈ ਇੱਥੇ ਜਿੱਦਾਂ ਮਿੱਲਾਂ ਚ ਅਸੀਂ ਜਾਂਦੇ ਹਾਂ ਉੱਥੇ ਟ੍ਰੀਟ ਕਰਕੇ ਉਹ ਜਿਹੜਾ ਗੰਦਾ ਪਾਣੀ ਸੁੱਟਿਆ ਜਾਂਦਾ
ਉੱਥੇ ਨਾ ਤਾਂ ਮਿੱਲਾਂ ਵਾਲਿਆਂ ਨੂੰ ਨਾ ਉੱਥੇ ਕਿਸਾਨਾਂ ਨੂੰ ਕਿਸੇ ਪਾਸੇ ਕੋਈ ਸਰਕਾਰਾਂ ਕੋਈ ਡਾਇਰੈਕਸ਼ਨ ਨਹੀਂ ਦਿੰਦੀਆਂ। ਜਦੋਂ ਅਸੀਂ ਥੋੜੇ ਥੋੜੇ ਮਤਲਬਾਂ ਪਿੱਛੇ ਜਦੋਂ ਦੇਖਦੇ ਹਾਂ ਨਾ ਵੀ ਚਲੋ ਜੀ ਹੁਣ ਆਹ ਦੂਜਾ ਕਿਸਾਨਾਂ ਉੱਥੇ ਲਖੀਮਪੁਰ ਖੀਰ ਤੇ ਜਿਹੜਾ ਹੋਇਆ ਨੁਕਸਾਨ ਤੋਂ ਉੱਥੇ ਆਪਣੇ ਪਹੁੰਚ ਗਏ ਹੁਣ ਕਾਂਗਰਸ ਦੇ ਪ੍ਰਧਾਨ ਵੀ ਤਾਂ ਬਹੁਤ ਵਧੀਆ ਹੋਇਆ। ਸਾਨੂੰ ਪਿੱਛੇ ਚੇਤੇ ਰੱਖਣਾ ਚਾਹੀਦਾ ਇਹਨਾਂ ਦੀਆਂ ਪਿੱਛੇ ਕੀ ਨੀਤੀਆਂ ਰਹੀਆਂ ਤਾਂ ਉਹ ਜਦੋਂ ਅਸੀਂ ਨਹੀਂ ਦੇਖਦੇ ਅਸੀਂ ਇਹਨਾਂ ਨੂੰ ਇਲੈਕਟ ਜਿਹੜਾ ਆ ਜਿਹੜਾ ਨਿੱਜੀ ਹਿੱਤਾਂ ਖਾਤਰ ਛੋਟਿਆ ਹਿੱਤਾਂ ਖਾਤਰ ਜਦੋਂ ਕਰ ਲੈਂਦੇ ਆ ਤੇ ਫਿਰ ਇਹੋ ਜਿਹੇ ਫੈਸਲੇ ਹੋਣੇ ਆ ਫਿਰ ਉੱਥੇ ਜਿਹੜਾ ਆ ਜ਼ਮੀਨਾਂ ਥੱਲੇ ਪਾਣੀ ਮੁੱਕਣਾ ਆ ਉਹ ਪੰਜਾਬ ਵੀ ਉੱਜਣਾ ਉਹ ਦੇਸ਼ ਵੀ ਉੱਜਣਾ ਆ। ਸੋ ਸਾਨੂੰ ਇੱਥੇ ਸੁਚੇਤ ਹੋਣਾ ਪੈਣਾ ਤਾਂ ਹੀ ਕੁਛ ਵਧੀਆ ਗੱਲ ਹੋਊਗੀ। ਧੰਨਵਾਦ ਤੁਹਾਡੇ ਔਕਾ ਦੇਣ ਦਾ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਜਿਹਦੀ ਦਾਦੀ ਨੇ ਸਾਡੇ ਤਖਤਾਂ ਤੇ ਫੌਜਾਂ ਚਾੜੀਆਂ ਜਿਹਦੇ ਪਿਓ ਨੇ ਨਵੰਬਰ 84 ਕੀਤਾ ਉਹ ਜਾ ਕੇ ਚਾਰ ਬੰਦਿਆਂ ਦੀਆਂ ਗੱਲਾਂ ਕਰਦੇ ਆ ਲਖੀਮਪੁਰ ਖੀਰੀ ਇਹੋ ਜਿਹੇ ਉਹ ਨੇ ਜਿਹੜੇ ਉਹਨਾਂ ਦੀਆਂ ਸੁਣਦੇ ਨੇ ਭੁੱਲ ਜਾਂਦੇ ਆ ਜਦੇ ਭੁੱਲੇ ਨੀ 84 ਜੂਨ ਤੋਂ ਬਾਅਦ ਕਾਂਗਰਸ ਦੀ ਸਰਕਾਰ ਪੰਜਾਬ ਚ ਬਣੀ ਹੋਈ ਹੈ ਤਾਂ ਗੱਲਾਂ ਹੀ ਨੇ ਸਾਡੀਆਂ। ਹਰਪਾਲ ਸਿੰਘ ਜੀ ਲਾਈਨ ਨੰਬਰ 2 ਬਿਲਕੁਲ ਬਿਲਕੁਲ ਤੁਸੀਂ ਸਹੀ ਗੱਲ ਕੀਤੀ ਬਿਲਕੁਲ ਭੁੱਲ ਜਾਂਦੇ ਆਪਾਂ ਸੱਚੀ ਗੱਲ ਆ ਪਰ ਜਿਹੜਾ ਤੁਸੀਂ ਪਾਣੀ ਦਾ ਹੁੱਕਾ ਦਿੰਦੇ ਹਨਾ ਇਹ ਤਾਂ ਦੀ ਵਿਅਸਤ ਹੈ ਜੀ। ਜੇ ਕਾਸ਼ ਆਪਾਂ ਬੱਚਿਆਂ ਨੂੰ ਪਿਆਰ ਕਰਦੇ ਸਾਡੇ ਜੇ ਬੱਚੇ ਧਿਆਏ ਮਰਨ ਲੱਗ ਪਏ ਚਲੋ ਸਾਡੀ ਉਮਰ ਤੱਕ ਤਾਂ ਰਹਿ ਜੂ ਆਉਣ ਵਾਲੇ ਟਾਈਮ ਚ ਬਣੂ ਕੀ। ਦੇਖੋ ਇਧਰਲੀਆਂ ਸਰਕਾਰਾਂ ਕਿੰਨੀਆਂ ਸੱਚੀਆਂ ਤੇ ਬੋਰ ਨੀ ਕਰਨ ਦਿੰਦੀਆਂ ਵਾਧੂ ਦਿਨ ਨੂੰ ਬੋਰ ਨੀ ਇਹਨਾਂ ਦੇ ਪੁੱਛ ਲਗਣਾ ਕਰ ਸਕਦੇ ਉੱਥੇ ਤਾਂ ਤੁਸੀਂ ਕਨਾਲ ਕਨਾਲ ਚ ਬੋਰ ਹੋਏ ਆ ਧਰਾਲਾ ਪਾਣੀ ਦੀਆਂ ਵਗਦੀਆਂ ਪਤਾ ਹੀ ਨੀ ਕਿੱਧਰ ਨੂੰ ਜਾਂਦਾ ਨਹਿਰਾਂ ਦੀ ਨਹਿਰਾਂ ਥੱਲਿਓਂ ਕੱਢ ਕੱਢ ਪਾਣੀ ਕਿੱਦਾਂ ਨਾਲੇ ਸਟੱਡੀ ਆ ਗਏ ਕਹਿੰਦੇ ਕਿ ਪਾਈਏ ਝੋਨਾ ਉਗਾਉਣ ਲਈ ਮਿਲਣਾ ਤਾਂ 100 ਲੀਟਰ ਪਾਣੀ ਲੱਗਦਾ ਤੇ 100 ਲੀਟਰ ਪਾਣੀ ਉਦਾਂ ਹੀ ਵੇਚ ਲਿਆ ਕਰਨ ਕਿਤੇ ਸੜਕ ਦੇ ਕੰਢੇ ਕੁੰਢੇ ਖੜੇ ਹੋ ਗਏ। ਹਾਂਜੀ ਇਹ ਤੁਸੀਂ ਦੇਖ ਲਓ ਗਿਲਫਾ ਵਿਕਦਾ ਨਾ ਠੇਕੇ ਨੇ ਬਹੁਤ ਮੱਤ ਮਾਰੀ ਲੋਕਾਂ ਦੀ ਕਰਨ ਵੀ ਕੀ ਤੁਸੀਂ ਬਿਲੀਵ ਕਰੋ ਮੈਂ 90 ਦੀ ਗੱਲ ਕਰਦਾ 90-91 ਦੀ ਸਾਡੇ ਜਲੰਧਰ ਏਰੀਏ ਚ 2000 ਠੇਕਾ ਹੁੰਦਾ ਤੇ ਅਸੀਂ ਉੱਧਰ ਜਾ ਲਓ ਜਿਹੜੇ ਘੱਲ ਕਲਾ ਵੱਲੋਂ ਮੋਗੇ ਵੱਲੋਂ ਕੰਬੈਨ ਤੇ ਉਹ ਉੱਥੇ 8000 ਸੀ ਤੇ ਮੈਂ ਸੋਚਿਆ ਮੈਂ ਕਿਹਾ ਯਾਰ ਸਾਡਾ ਪਿੰਡ ਦਾ ਖੇਤੀ ਛੱਡ ਜਾਊ ਇਹਨਾਂ ਨੂੰ ਕਹੀਏ ਵੀ ਆ ਜਾਓ ਉੱਧਰ ਨੂੰ ਵੀ ਆਈ ਡੋਂਟ ਨੋ ਮਾਲ ਵਿੱਚ ਇੰਨਾ ਠੇਕਾ ਕਿੱਦਾਂ ਆ ਕਿੱਦਾਂ ਉਹ ਅਫੋਰਡ ਕਰਦੇ ਲੋਕੀ ਤੇ ਜਿੰਨੇ ਜਿਹੜੇ ਜ਼ਮੀਨਾਂ ਦਿੰਦੇ ਉਹਨਾਂ ਤਾਂ ਆਉਣਾ ਹੀ ਆ ਇੱਧਰ ਬਸਤੀ ਬਾਹਰ ਆਏ ਲੋਕੀ ਜੇ ਇਹੀ ਕਹਿਣ ਤੇ ਸਾਡੇ ਤੇ ਪੈ ਜੀ ਝੋਨਾ ਨਾ ਬੀਜਿਓ ਠੇਕਾ 2000 ਘੱਟ ਦੇ ਦਿਓ ਜਾਂ ਕਿੱਦਾਂ ਤੇ ਅਸਲ ਵਿੱਚ ਲਾ ਬਣਨਾ ਚਾਹੀਦਾ ਜੀ ਤਾਂ ਇਹਨਾਂ ਲੋਕਾਂ ਨੇ ਸੁਧਰਨਾ ਵੀ ਇੱਕ ਝੋਨਾ ਬੀਜ ਹੀ ਨੀ ਸਕਦੇ ਜੀ ਕਿੱਦਾਂ ਤੁਸੀਂ ਇਹ ਦੇਖੋ ਸਾਰੇ ਮਰਨਗੇ ਪਸ਼ੂ ਪੰਛੀ ਇਹਨਾਂ ਲੋਕਾਂ ਨੂੰ ਹੈ ਹੀ ਨੀ ਕੋਈ ਫਿਕਰ ਹੀ ਨਹੀਂ। ਦੇਖੋ ਆਪਾਂ ਇੱਥੇ ਦੂਰ ਬੈਠੇ ਕਿੰਨਾ ਫਿਕਰ ਕਰਦੇ ਉਹਨਾਂ ਲੋਕਾਂ ਨੂੰ ਫਿਕਰ ਹੀ ਕੋਈ ਨੀ ਪਰ ਫੇਰ ਵੀ ਹੋਕਾ ਦਿੰਦੇ ਰਿਹਾ ਕਰੋ ਜੀ। ਧੰਨਵਾਦ ਧੰਨਵਾਦ ਜੀ। ਗੱਲ ਇਹ ਆ ਮਤਲਬ ਸੋਝ ਨੀ ਹੈ ਆਪਾਂ ਇੱਥੇ ਆ ਕੇ ਜਿਹੜੀਆਂ ਗੱਲਾਂ ਕਰਦੇ ਹਾਂ ਸੋਝ ਕਰਕੇ ਗੱਲਾਂ ਕਰਦੇ। ਅੱਛਾ ਅੱਜ ਆਪਾਂ ਗੱਲਬਾਤ ਇਹ ਕਰਨੀ ਹੈ ਖਬਰਾਂ ਦਾ ਹੁਣ ਸਮਾਂ ਨੀ ਰਿਹਾ ਆਪਣੇ ਕੋਲ ਅੱਧਾ ਘੰਟਾ ਰਹਿ ਗਿਆ। ਜਿਵੇਂ ਮੈਂ ਸ਼ੁਰੂ ਚ ਕਹਿੰਦਾ ਸੀ ਵੀ ਲੌਂਗ ਵੀਕਐਂਡ ਆਉਂਦਾ ਤੁਸੀਂ ਛੁੱਟੀ ਛਾਟੀ ਲੌਂਗ ਵੀਕਐਂਡ ਤੇ ਕਰ ਲਿਆ ਕਰੋ। ਜਦ ਆਪਾਂ ਨਾ ਰਹੇ ਘਰ ਜਦ ਵੀ ਪੈਣੇ ਨੇ ਐਕਸਕਵੇਟਿੰਗਾਂ ਜਦ ਵੀ ਹੋਣੀਆਂ ਟਰੱਕ ਜਦ ਵੀ ਚੱਲਣੇ ਨੇ ਤੇ ਘਰ ਵੇਚਣੇ ਖਰੀਦਣੇ ਰੀਅਲਟਰ ਜਦ ਵੀ ਰਹਿਣੇ ਨੇ ਆ ਰੇਡੀਓ ਵੀ ਚੱਲਦੇ ਰਹਿਣੇ ਨੇ ਕੁਛ ਨੀ ਰੁਕਣਾ ਆਪਣੇ ਲਈ। ਜਿਵੇਂ 24 ਘੰਟੇ ਦਸਵੰਧ ਗੁਰੂ ਕਹਿੰਦੇ ਨੇ 2.5 ਘੰਟੇ ਸਾਹਿਬ ਦੇ ਹੱਕ ਦੇ ਲਈ ਚਾਹੇ ਉਹਨਾਂ ਨੂੰ ਰਾਧ ਲਓ ਜਾਂ ਉਹਨਾਂ ਦੀ ਲਾਈਨ ਤੇ ਚੱਲਦੇ ਕੰਮ ਕਰੋ ਹੱਕ ਸੱਚ ਤੇ ਖੜਜੋ ਕਿਸੇ ਲਈ ਖੜਜੋ ਆਪਣੇ ਪਰਿਵਾਰ ਤੋਂ ਬਿਨਾਂ। ਪੈਸੇ ਧੇਲਿਆਂ ਚ ਵੀ ਦਸਵੰਧ ਕੱਢਦੇ ਆ ਕਹਿੰਦੇ ਆ ਪਰ ਇਹ ਸਾਰੇ ਦਸਵੰਧ ਦੇ ਵਿੱਚ ਕੰਮ ਕਰਦਿਆਂ ਦੇ ਵਿੱਚ ਆਪਣੇ ਲਈ ਜਿਹੜਾ ਸਮਾਂ ਖੈਰ ਜਿਹੜੇ ਜਿਹਨਾਂ ਤੇ ਨਜ਼ਰ ਉਹਨਾਂ ਦੀ ਸਿੱਧੀ ਹੋਈ ਆ ਰੱਬ ਦਾ ਨਾਂ ਲੈਂਦੇ ਪਾਠ ਕਰਦੇ ਨੇ ਉਹ ਉਹਨਾਂ ਦਾ ਆਪਣਾ ਨਿੱਜੀ ਸਮਾਂ ਹੀ ਹੈ ਉਹ ਵੀ ਹੈ। ਪਰ ਬਹੁਤ ਕੁਝ ਆ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਸ਼ੌਕ ਨੇ ਹਰ ਇੱਕ ਦਾ ਆਪਣਾ ਸ਼ੌਕ ਹੈ ਕਈ ਦੋਸਤਾਂ ਦੇ ਸਾਂਝੇ ਵੀ ਹੁੰਦੇ ਹੰਟਿੰਗ ਵਾਲੇ ਨੇ ਹੁਣ 3-4 ਇਕੱਠੇ ਦੋਸਤ ਜਾਂਦੇ ਨੇ ਉਹਨਾਂ ਦੇ ਹੰਟਿੰਗ ਦੇ ਸ਼ੌਕ ਨਾਲ ਉਹ ਜਾਂਦੇ ਨੇ ਨਜ਼ਾਰੇ ਲੈਂਦੇ ਨੇ ਜਾਨਵਰ ਮਾਰਨੇ ਦੀ ਕਹਾਣੀ ਨੀ ਹੈ ਉਹਨਾਂ ਦਾ ਹਫ਼ਤਾ ਰਹਿਣਾ ਉੱਥੇ ਬਾਹਰ ਟੈਂਟਾਂ ਦੇ ਵਿੱਚ ਕੈਂਪਰਾਂ ਦੇ ਵਿੱਚ ਉਹ ਉਹਨਾਂ ਦਾ ਸਮਾਂ ਉਹਨੂੰ ਬਹਾਨਾ ਲਾ ਲਓ ਉਹਨੂੰ ਕੁਛ ਲਾ ਲਓ ਉਹ ਹੋਮ ਅਵੇ ਹੋਮ ਹੈ
ਹੋਰ ਕਿਹੜੇ ਨੇ? ਮੋਟਰਸਾਈਕਲ ਅਸੀਂ ਚਲਾਉਣ ਵਾਲੇ ਆ, ਮੋਟਰਸਾਈਕਲ ਤੇ ਜਾਂਦੇ ਆ, ਮੋਟਰਸਾਈਕਲ ਤਾਂ ਠੀਕ ਹੈ ਚਲਾਉਣੇ ਹੀ ਚਲਾਉਣੇ ਆ, ਜਿਹੜਾ ਤਿੰਨ ਦਿਨ ਚਾਰ ਦਿਨ ਕਿਤੇ ਰਹਿ ਕੇ ਆਉਣਾ ਹੈ, ਉਹ ਚ ਆਪਣੀਆਂ ਗੱਲਾਂ ਬਾਤਾਂ ਮਾਰਨੀਆਂ ਨੇ, ਉਹ ਇੱਕ ਇਉਂ ਹੈ। ਅੱਛਾ, ਸਾਡਾ ਅੰਗਾ ਜਿਹੜਾ ਸਾਡੇ ਪਰਿਵਾਰਾਂ ਦਾ ਪਤਾ ਕੀ ਹੈ, ਸਾਡੀ ਕਮਿਊਨਿਟੀ ਦਾ, ਉਹਦੇ ਚ ਇਹ ਆ ਵੀ ਬੰਦੇ ਤਾਂ ਆਪਣਾ ਪਲੈਨ ਕਰਦੇ ਟ੍ਰਿਪ, ਬੀਬੀਆਂ ਨੇ ਜਿਹੜੀਆਂ ਸਾਡੀਆਂ ਲੇਡੀਜ਼ ਨੇ ਉਹ ਆਪਣਾ ਪਲੈਨ ਨਹੀਂ ਕਰਦੀਆਂ ਟ੍ਰਿਪ। ਸਮਾਜ ਦੀ ਬਣਤਰ ਲਾ ਲਓ, ਜਾਂ ਜਿਵੇਂ ਬਰਾਊਟ ਅਪ ਹੋ ਕੇ ਆ ਰਹੀਆਂ ਪੰਜਾਬ ਚੋਂ, ਉਹ ਇਉਂ ਨਹੀਂ ਹੋ ਸਕਦੀਆਂ ਦੋ ਤਿੰਨ ਜਿਹੜੀਆਂ ਦੋਸਤ ਨੇ ਵੀ ਚਲੋ ਅਸੀਂ ਵੀ ਕਿਤੇ ਜਾ ਆਈਏ, ਇਸ ਤਰ੍ਹਾਂ ਨਹੀਂ ਕਰਦੀ। ਆ ਜਿਹੜਾ ਦੂਜਾ ਪਾਰਟੀ ਕਲਚਰ ਆ, ਉਹ ਤਾਂ ਜਿਹਦਾ ਜੀ ਕਰਦਾ ਲਾਸ ਵੇਗਸ ਨੂੰ ਜਾ ਆਉਂਦੀਆਂ ਬੀਬੀਆਂ, ਚਾਰ ਜਾਂਦੀਆਂ ਕਹਿੰਦਾ ਚਲੋ ਚੱਲੀਏ, ਜਾ ਕੇ ਆਈਏ, ਰਹਿ ਆਈਏ, ਜਾਂ ਵਿਸਲਰ ਜਾ ਆਉਂਦੀਆਂ ਨੇ। ਇੱਕ ਤਾਂ ਹੈ ਉਹ ਟਿਕਟੌਕ ਜਿਹੜਾ ਸਟਾਰ ਪੈਗ ਲੱਗਦਾ ਤੇ ਸ਼ੂਟਰ ਖੜਕਦੇ ਨੇ ਗਰ ਗਰ ਦੇ ਕੇ, ਗਰਾਰੀ ਵਾਂਗੂ ਡਿੱਗਦਾ ਬੋਟ ਕਾ ਅੰਦਰ, ਇੱਕ ਤਾਂ ਉਹ ਉਹ ਆਪਾਂ ਨੂੰ ਉਹ ਫਿੱਟ ਨਹੀਂ, ਉਹ ਆਪਣੇ ਸਮਾਜ ਨੂੰ ਵੀ ਨਹੀਂ ਫਿੱਟ ਸਮਝ ਆਉਂਦਾ। ਇਹਨਾਂ ਨਾਲ ਕੀ ਆ, ਦੇ ਆਰ ਟੂ ਦੇਸ਼, ਇਹ ਤਾਂ ਪਿੰਡਾਂ ਤੋਂ ਆ ਗਏ, ਵੈਨਕੂਵਰ ਆ ਇਹ, ਵੀ ਆਰ ਇਨ ਕੈਨੇਡਾ, ਉਹ ਕੱਲੇ ਕੱਲੀ ਕਹਿ ਰਹੀ ਜਾਨ ਨੇ, ਉਹ ਕਿਵੇਂ ਨਾ ਕਿਵੇਂ ਜ਼ਿੰਦਗੀ ਚ ਇਹੋ ਜਿਹਾ ਕੁਛ ਹੋ ਗਿਆ। ਇਸ ਤਰ੍ਹਾਂ ਬੰਦੇ ਜਿਹੜੇ ਕੱਲੇ ਨੇ, ਚੱਕਵੇਂ ਚੁੱਲ੍ਹੇ ਵਾਲੇ, ਉਹ ਕਹਿੰਦੇ ਜਿੱਧਰ ਮਰਜ਼ੀ ਬੈਗ ਲੈ ਕੇ ਚੜ ਜਾ, ਕਈ ਹੁਲੀਆ ਬਦਲ ਲੈਂਦੇ ਨੇ, ਮਰਜ਼ੀ ਟੋਪੀ ਲੈ ਲੈਂਦੇ ਨੇ, ਰੋਡੇ ਟੋਪੀ ਲੈ ਲੈਂਦੇ ਨੇ, ਕਈ ਪਟਕੀ ਜੇ ਬੰਨ ਕੇ ਉੱਪਰ ਦੀ ਟੋਪੀ ਚਾੜ ਲੈਂਦੇ ਨੇ, ਕਹਿੰਦੇ ਹੋ ਜਾ ਗੁਪਤ, ਗੁਪਤੀ ਹੋ ਜਾਂਦੇ ਨੇ। ਉਹਨਾਂ ਦਾ ਹੈ ਨੀ, ਪਰਿਵਾਰ ਚ ਰਹਿੰਦਿਆਂ ਹੋਇਆ ਸਮਾਂ ਕੱਢਣਾ ਆਪਣੇ ਲਈ, ਇੱਕ ਦੂਜੇ ਲਈ, ਇੱਕ ਦੂਜੇ ਤੋਂ ਬਿਨਾਂ, ਉਹ ਬਹੁਤ ਜ਼ਰੂਰੀ ਹੈ। ਜਵਾਕ ਇੱਥੇ ਦੇ ਕਹਿਣ ਲੱਗ ਜਾਂਦੇ ਨੇ ਤੁਹਾਡੇ ਜਵਾਨੋ, ਵੀ ਤੁਸੀਂ ਮਾਪਿਆਂ ਨੂੰ ਆਪਣਿਆਂ ਨੂੰ ਜਾਇਆ, ਤੁਸੀਂ ਘੁੰਮਿਆਓ ਕਿਤੇ, ਜਾਂਦੇ ਕਿਉਂ ਨੀ ਵਕੇਸ਼ਨ ਤੇ? ਨਾ ਨਾ ਨਾ, ਚੱਲ ਇਕੱਠੇ ਹੀ ਚੱਲਾਂਗੇ। ਜਿੱਦਣ ਇਕੱਠਿਆਂ ਦਾ ਪਲਾਨ ਹੋ ਜਾਵੇ, ਫਿਰ ਘਰ ਚ ਕੋਈ ਪੈਟ ਰੱਖਿਆ ਹੋਇਆ, ਕਹਿੰਦੇ ਇਹਦਾ ਕੀ ਕਰਾਂਗੇ, ਇਹਨੂੰ ਕਿੱਥੇ ਛੱਡਾਂਗੇ? ਚੱਲ ਗੱਲ ਮੁੱਕ ਗਈ, ਕਿਆ ਰਹਿਣ ਦੋ, ਇੱਥੇ ਠੀਕ ਆ, ਸੌਂ ਕੇ ਉੱਠਾਂਗੇ 11 ਵਜੇ, ਛੁੱਟੀ ਵਾਲੇ ਦਿਨ ਇਹੀ ਛੁੱਟੀ ਆ। ਇਹ ਨੀ ਹੈ ਵੀ ਤੁਸੀਂ 5000 ਮੀਲ ਜਾ ਕੇ ਆਪਣੇ ਲਈ ਸਮਾਂ ਕਰ ਸਕਦੇ, ਸਮਾਂ ਤਾਂ ਲੋਕਲ ਵੀ ਨਿਕਲ ਸਕਦਾ, ਪਰ ਤੁਹਾਡਾ ਆਪਣਾ ਸਮਾਂ ਹੋਵੇ। ਵੇਲ ਇੱਕ ਦੂਜੇ ਨੂੰ ਦੇਣ ਦੀ ਬਹੁਤ ਜ਼ਰੂਰਤ ਆ ਪਰਿਵਾਰ ਦੇ ਵਿੱਚ, ਖਾਸ ਤੌਰ ਤੇ ਬੱਚਿਆਂ ਦੀ ਨੀ, ਇੱਥੇ ਮੀਆਂ ਬੀਵੀ ਦੀ, ਇੱਕ ਦੂਜੇ ਨੂੰ ਵੇਲ ਦੇਣਾ ਬਹੁਤ ਜ਼ਰੂਰੀ ਹੈ। ਇਸਤਰੀ ਵੀ ਆਪਣੀਆਂ ਸਹੇਲੀਆਂ ਦੇ ਨਾਲ ਦਿਨ ਕਰਿਆ ਆਵੇ, ਜਾਵੇ ਉਹ, ਤੇ ਬੰਦਾ ਵੀ ਜਾਵੇ, ਕਿਉਂਕਿ ਪਰਿਵਾਰਾਂ ਦੇ ਮੇਲ ਗੇਲ ਵੀ ਜ਼ਰੂਰੀ ਨੇ, ਪਰਿਵਾਰਾਂ ਦਾ ਵੀ ਰੋਟੀ ਪਾਣੀ ਤੇ ਇਕੱਠੇ ਹੋਣਾ ਜ਼ਰੂਰੀ ਹੈ। ਪਰ ਆਪਣੀ ਜ਼ਿੰਦਗੀ ਲਈ ਤੁਹਾਨੂੰ ਜਿਹੜਾ ਸਮਾਂ ਮਿੱਤਰੋ ਕੱਢਣਾ ਤੇ $4 ਖਰਚਣੇ ਬਹੁਤ ਜ਼ਰੂਰੀ। ਹੁਣ ਉਹ ਨੀ ਵੀ ਆਥਣੇ ਗੋਡੇ ਜਿੱਡੀ ਬੋਤਲ ਲੈ ਕੇ ਖੁੱਚ ਜਿੱਡੀ ਤੇ ਬਾਈ ਨੇ ਕਿਹਾ ਸੀ ਅੱਜ ਤਾਂ ਫਿਰ ਐਂ ਮੱਗੇ ਨਿਕਲ ਲੈਣੇ, ਆਪਣੇ ਲਈ ਟਾਈਮ ਕੱਢ ਰਿਹਾ ਮੈਂ, ਇਹ ਨੀ ਕਰਨਾ ਹੈ, ਮੈਂ ਇਹ ਨੀ ਕਹਿ ਰਿਹਾ। ਸਮਾਂ ਜਿਹੜਾ ਉਹ ਆਪਣੇ ਲਈ ਕੱਢਣਾ ਚਾਹੀਦਾ, ਜਿੱਥੇ ਤੁਹਾਡਾ ਫਿਰ ਰਾਂਝਾ ਜਿਹੜਾ ਬੁਲਬੁਲੀਆਂ ਮਾਰੇ, ਉਹ ਸਮਾਂ ਤੁਹਾਡਾ। ਉਹ ਕਿਤੇ ਤੁਰਨ ਦਾ ਹੋ ਸਕਦਾ, ਕਿਤੇ ਬਹਿਣ ਦਾ ਹੋ ਸਕਦਾ, ਕਿਤੇ ਇਕੱਲੇ ਬਹਿ ਕੇ ਪੜ੍ਹਨ ਦਾ ਹੋ ਸਕਦਾ, ਕਿਤੇ ਖਾਣਾ ਖਾਣ ਦਾ ਹੋ ਸਕਦਾ, ਕਿਤੇ ਸਾਈਕਲ ਚਲਾਉਣ ਦਾ, ਮੋਟਰਸਾਈਕਲ ਚਲਾਉਣ ਦਾ, ਕਾਰ ਚਲਾਉਣ ਦਾ, ਕੁਛ ਵੀ ਹੋ ਸਕਦਾ। ਤੇ ਉਹਦੇ ਤੇ ਖਰਚੇ ਜਿਹੜਾ ਦਸਵੰਧ ਤਾਂ ਕਹਿੰਦੇ ਆ ਵੀ 5000 ਤੇ 10000 ਚੋਂ 1000 ਬਾਬਾ ਜੀ ਦਾ, ਉਹ ਚ 200 ਤੁਹਾਡਾ ਵੀ ਆ ਨਾਲ। ਕਦੇ ਹੁਣ ਸਾਰੇ ਅੰਤਰੀਬ ਚ ਦੇਖਿਓ ਵੀ ਜਾਂਦੇ ਆਇਆ ਕਿੰਨਾ ਕੁਛ ਪਰਿਵਾਰ ਲਈ ਕੀਤਾ, ਕਿੰਨਾ ਕੁਛ ਰਿਸ਼ਤੇਦਾਰਾਂ ਲਈ ਕੀਤਾ, ਕਿੰਨਾ ਕੁਛ ਸਮਾਜ ਲਈ ਕੀਤਾ। ਆਪਣੇ ਲਈ ਸਵਾਲ ਆ ਵੀ ਆਪਣੇ ਲਈ ਕੀ ਕੀਤਾ, ਕਿਹੜਾ ਸ਼ੌਕ ਇਹ ਹਜ਼ਾਰਾਂ ਹੀ ਲੱਖਾਂ ਹੀ ਡਾਲਰ ਤੇ ਮਿਲੀਅਨ ਵੀ ਨੇ ਕਈਆਂ ਕੋਲ, ਮਿਲੀਅਨ ਡਾਲਰ ਦੇ ਵਿੱਚੋਂ ਆਪਣੇ ਲਈ ਕੀ ਕੀਤਾ। ਇਹ ਮੈਂ ਬੰਦਿਆਂ ਦੀ ਨਹੀਂ ਗੱਲ ਕਰ ਰਿਹਾ, ਮੈਂ ਇਸਤਰੀਆਂ ਦੀ ਵੀ ਗੱਲ ਕਰ ਰਿਹਾ, ਮੈਂ ਵਿਅਕਤੀ ਵਿਸ਼ੇਸ਼ ਦੀ ਨਹੀਂ ਗੱਲ ਕਰ ਰਿਹਾ। ਜਿਹੜੇ ਇੱਥੇ ਤੁਹਾਡੇ ਜੰਮੇ ਪਲੇ ਆ, ਇਹਨਾਂ ਆਪਣਾ ਹੀ ਸਟਾਈਲ ਆ, ਇਹਨਾਂ ਨੇ ਆਪਣੇ ਤਰੀਕੇ, ਜਿਹੜੀ ਉਹਦੀ ਚੀਜ਼ ਨੂੰ ਮਨ ਨੂੰ ਕਰਦਾ ਹੈ, ਉਹ ਜਿੰਨੇ ਦੀ ਮਰਜ਼ੀ ਹੋਵੇ, ਕਰੀ ਚੌਕ ਘਰ ਘਰੇ ਬੈਠੇ ਮਾੜੀ ਬੈਟਰੀ ਵਾਂਗੂ, ਉਹਨਾਂ ਨੇ ਜਿਹੜੀ ਚੀਜ਼ ਲੈਣੀ ਆ ਉਹ ਲੈਣੀ, ਉਹ ਲੈਣੀ ਹੋਵੇ, ਲੈ ਲਿਆ ਸੀ, ਮੈਨੂੰ ਸਾਨੂੰ ਜ਼ਰੂਰਤ ਆ ਅੱਜ, ਜਰਾਬਾਂ ਥੋੜਾ ਫਟਦੀਆਂ ਨੇ ਇਹ 7-7 ਸਾਲ, ਅੰਡਰਵੀਅਰ ਵੀ ਨੀ ਫਟਦੇ, ਪਰ ਅਸੀਂ ਪੁਰਾਣੇ ਨਹੀਂ ਪਾਉਣੇ, ਆਪਾਂ ਕਰਦੇ ਹਾਂ ਰੀਸਾਈਕਲ।
मुंडे वालिया जिहड़ियां बापू दे आ जांदियां ने ला दे चल बापू कर लिया मैनू दे दे मैं पा दिंदा नहीं इस तरह नहीं है जिंदगी अपने लई की कीता यह सवाल अच भी की करते हो अपने लिए जिदन समा निकलता केड़ा शौक पूरा करते हो भाई आ मेरा अज अपने लिए है 1844-247-1550 केड़े शौक ने अपने निजी तुहाडे ते उह किवें पूरे करदे तेजी संधू जी लाइन नंबर 3 सत श्रीकाल जी सत श्रीकाल जी ਹਾਂਜੀ ਗਿਆ ਸਾਹਿਬ ਜੀ ਆਪਣੇ ਲਈ ਤਾਂ ਆਪਾਂ ਇਹੀ ਕਰੀਦਾ ਜੀ ਜਿਹੜਾ ਵੀ ਟਾਈਮ ਬਚਦਾ ਉਹਨੂੰ ਜਿੱਦਾਂ ਵੀ ਖੁਸ਼ੀ ਮਿਲਦੀ ਉਸ ਹਿਸਾਬ ਨਾਲ ਯੂਜ਼ ਕਰਨਾ ਚਾਹੀਦਾ ਹੈ ਕਿਉਂਕਿ ਦੁਨੀਆਂ ਲਈ ਤਾਂ ਜਿੰਨਾ ਵੀ ਕਰ ਸਕਦੇ ਹੋ ਕਰਨਾ ਚਾਹੀਦਾ ਹੈ ਆਪਣੇ ਬਾਬੇ ਨਾਨਕ ਨੇ ਕਿਹਾ ਸ਼ੁਰੂਆਤ ਦੇ ਭਲੇ ਲਈ ਪਰ ਆਪਣੇ ਲਈ ਨਹੀਂ ਕਰੂੰਗੇ ਤਾਂ ਦੂਜਿਆਂ ਲਈ ਕਰਨ ਜੋਗੇ ਰਹਿਣਾ ਹੀ ਨਹੀਂ ਹੈਗਾ ਤੇ ਇੱਕ ਗੱਲ ਮੈਂ ਪਹਿਲੇ ਟੌਪਿਕ ਤੇ ਕਰਨੀ ਸੀ ਪਾਣੀ ਵਾਲੇ ਤੇ ਜੀ ਹਾਂਜੀ ਉਹ ਏਦਾਂ ਜੀ ਬਾਕੀ ਤਾਂ ਸਾਰਾ ਕੁਝ ਤੁਸੀਂ ਕਰੀ ਦਿੰਦੇ ਗੱਲਾਂ ਸਾਰੀਆਂ ਮੈਂ ਚਾਹੁੰਦਾ ਮੈਂ ਜਿਹੜੀਆਂ ਪੰਜਾਬ ਚ ਨਹਿਰਾਂ ਚਾਹੇ ਹਰਿਆਣੇ ਨੂੰ ਜਾਣ ਤੇ ਚਾਹੇ ਪੰਜਾਬ ਦੇ ਵਿੱਚ ਆ ਉਹਨਾਂ ਦੇ ਵਿੱਚੋਂ ਇੱਟਾਂ ਜ਼ਰੂਰ ਪਲਕਣੀਆਂ ਚਾਹੀਦੀਆਂ ਤਾਂ ਕਿ ਪਾਣੀ ਰੀਸ ਮੇਰਾ ਪਿੰਡ ਹੈ ਨਾ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਮਾਨਪੁਰ ਤੋਂ ਥੱਲੇ ਨੂੰ 5 ਕਿਲੋਮੀਟਰ ਆ ਉੱਤੇ ਇੱਕ ਡੈਮ ਬਣਿਆ 20 ਕਿਲੋਮੀਟਰ ਉੱਤੇ ਨੂੰ ਜੋ ਵਾਲੀਆਂ ਪਹਾੜੀਆਂ ਦੇ ਵਿੱਚ ਤੇ ਉੱਥੇ ਡੈਮ ਜਾਂਦਾ ਬਣਿਆ ਸਾਡੇ ਪਿੰਡਾਂ ਦਾ ਪਾਣੀ ਮੁੱਕ ਗਿਆ ਪਹਿਲਾਂ ਸਾਡੇ ਪਿੰਡ ਜਦੋਂ ਬਰਸਾਤਾਂ ਚਾਹੇ ਮੀਂਹ ਥੋੜਾ ਪਵੇ ਜ਼ਿਆਦਾ ਪਵੇ ਉਹ ਸੀਰਾਂ ਚੱਲਦੀਆਂ ਰਹਿੰਦੀਆਂ ਸੀ ਉੱਤੋਂ ਪਹਾੜਾਂ ਦੇ ਪੈਰਾਂ ਚੋਂ ਜਿਹੜਾ ਪਾਣੀ ਆਉਂਦਾ ਸੀ ਉਹ ਬੰਦ ਹੋਣ ਨਾਲ ਸਾਡਾ ਸਾਰਾ ਕੁਝ ਖਰਾਬ ਹੋ ਗਿਆ ਇੱਦਾਂ ਹੀ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਇੱਟਾਂ ਲਾ ਲਾ ਕੇ ਨਹਿਰਾਂ ਬਣਾਤੀਆਂ ਉਹ ਪਾਣੀ ਜਿਹੜਾ ਰੀਸਾਈਕਲ ਹੁੰਦਾ ਸੀ ਥੱਲੇ ਨਹਿਰ ਲਈ ਉਹ ਸਾਰਾ ਕੁਝ ਬੰਦ ਹੋ ਗਿਆ ਤੇ ਪਾਣੀ ਗਾਹ ਨੂੰ ਵੀ ਜਾਵੇ ਕੋਈ ਹਰਜ ਰੀਸਾਈਕਲ ਹੈ ਉਹ ਬੰਦ ਹੋਣ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਤੇ ਇੱਧਰ ਨੂੰ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਜੀ ਥੈਂਕ ਯੂ ਧੰਨਵਾਦ ਜੀ ਸਿੰਘ ਸਾਹਿਬ ਥੈਂਕ ਯੂ ਸਾਰਾ ਕੁਝ ਕਰਦੇ ਹਾਂ ਆਪਣੇ ਲਈ ਸਮਾਂ ਇਸ ਦੀ ਗੱਲਬਾਤ ਕਰਨੀ ਹੈ ਮਦਰ ਇੰਡੀਆ ਤੇ ਲੌਂਗ ਵੀਕਐਂਡ ਦੀ ਸੇਲ ਲੱਗ ਗਈ ਅੱਜ ਸ਼ੁਕਲਾ ਜੀ ਨੇ ਫੋਨ ਕਰਕੇ ਦੱਸਿਆ ਵੀ ਆ ਜਾਓ ਕਿਰਾਂ ਇੱਕ ਵਾਰ ਬਸ ਨਵੇਂ ਜਿਹੜੇ ਨੇ ਪ੍ਰੋਡਕਟਸ ਨਵਾਂ ਸਮਾਨ ਬਹੁਤ ਐਰਗਨ ਓਇਲ ਜਿਹੜਾ ਮੋਰਾਕੋ ਦਾ ਲਿਆਂਦਾ ਹੈ ਉਹ ਕਹਿੰਦੇ ਵੇਖਿਓ ਅਸੀਂ ਸਰੀਰ ਤੇ ਲਾ ਕੇ ਜੇ ਹੱਥ ਖੜ ਗਿਆ ਸਰੀਰ ਤੇ ਦੇਖ ਲਿਓ ਤੇ ਨਾਲ ਵਾਲਾਂ ਲਈ ਤੇ ਹੇਅਰ ਡਾਈ ਸ਼ੈਂਪੂ ਇਥਰ ਬਹੁਤ ਵਧੀਆ ਉਹਨਾਂ ਕੋਲ ਅਥਰ ਵੀ ਕਹਿੰਦੇ ਨੇ ਇਥਰ ਵੀ ਕਹਿੰਦੇ ਨੇ ਬਹੁਤ ਗੁਲਾਬ ਵਾਲਾ ਜਿਹੜਾ ਸ਼ਾਹੀ ਗੁਲਾਬ ਆ ਬੱਲੇ ਬੱਲੇ ਆ ਮਾੜਾ ਜਿਹਾ ਲਾ ਲਓ ਕੰਨ ਦੇ ਕੋਲ ਨੂੰ ਜਿਉਂ ਜਿਉਂ ਸਰੀਰ ਗਰਮ ਹੋਣਾ ਤਿਉਂ ਤਿਉਂ ਮਹਿਕਾਂ ਆਉਂਦੀਆਂ ਤੇ ਸਾਰਾ ਹੀ ਸਮਾਨ ਮਦਰ ਇੰਡੀਆ ਦਾ ਕੈਲੀਫੋਰਨੀਆ ਚ ਮਿਲਦਾ ਮਨਟੀਕੇ ਇਸ ਦਾ ਮਨਪ੍ਰੀਤ ਸਿੰਘ ਮਾਨ ਦੇ ਨਾਲ 925-895-4208 ਤੇ ਗੱਲ ਕਰਿਓ ਆਨਲਾਈਨ ਵੀ ਉਹਨਾਂ ਨੂੰ ਆਰਡਰ ਕਰ ਸਕਦੇ ਹੋ ਭੇਜ ਵੀ ਦਿੰਦੇ ਨੇ ਕੈਲੀਫੋਰਨੀਆ ਜਾਂ ਅਮਰੀਕਾ ਚ ਕਿਤੇ ਵੀ 9258954208 925-895-4208 ਅਮਰੀਕਾ ਦਾ ਸਮਾਨ ਅਮਰੀਕਾ ਤੋਂ ਹੀ ਭੇਜਣਾ ਸੌਖਾ ਖਰਚਾ ਘੱਟ ਲੱਗਦਾ ਉੱਥੇ ਫੋਨ ਕਰ ਲਿਓ 925-895-4208 ਸਰ ਭੁਪਿੰਦਰ ਸਿੰਘ ਜੀ ਲਾਈਨ ਨੰਬਰ 4 ਕੀ ਗੱਲ ਕਰ ਸਾ ਸਤਿ ਸ਼੍ਰੀ ਅਕਾਲ ਬਾਈ ਜੀ ਕੀ ਹਾਲ ਚਾਲ ਨੇ ਜੀ ਠੀਕ ਠਾਕ ਤੁਸੀਂ ਸੁਣਾਓ ਜੀ ਅੱਜ ਦੇ ਟੌਪਿਕ ਤੇ ਬਸ ਮੈਂ ਇਹੀ ਕਹਿਣਾ ਚਾਹੂੰਗਾ ਜੀ ਆਪਣੇ ਲਈ ਤਾਂ ਆਪਾਂ ਭੱਜੇ ਦਾ ਫਿਰਦੇ ਆ ਪਰ ਆਪਣੇ ਲਈ ਟਾਈਮ ਬਹੁਤ ਜ਼ਰੂਰੀ ਹੁੰਦਾ ਅੱਜ ਕੱਲ ਦੇ ਟਾਈਮ ਚ ਕੱਢਣਾ ਖਾਸ ਤੌਰ ਤੇ ਇੱਥੇ ਜਿਹੜੀ ਕੈਨੇਡਾ ਅਮਰੀਕਾ ਦੀ ਆਪਣੀ ਲਾਈਫ ਆ ਇਹ ਬਹੁਤ ਜ਼ਿਆਦਾ ਬਿਜ਼ੀ ਚੱਲਦੀ ਆ ਬੰਦੇ ਦੀ ਹਰੇਕ ਬੰਦੇ ਦੀ ਚੱਲਦੀ ਆ ਤੇ ਮੈਂ ਇੱਕ ਲੌਂਗ ਹੌਲ ਟਰੱਕ ਡਰਾਈਵਰ ਆ ਤੇ ਪਰ ਫਿਰ ਵੀ ਮੈਂ ਆਪਣੇ ਆਪ ਲਈ ਹੁਣ ਪਿਛਲੇ 4 ਮਹੀਨੇ ਤੋਂ ਇਹ ਕੰਮ ਸਟਾਰਟ ਕੀਤਾ ਕਿ ਮੈਂ ਸੋਚਿਆ ਸੀਗਾ ਕਿ ਮੈਂ ਆਪਣਾ ਵੇਟ ਨੂੰ ਕੰਟਰੋਲ ਕਰਾਂ ਕਿਉਂਕਿ ਲੌਂਗ ਹੌਲ ਤੇ ਤੁਹਾਨੂੰ ਪਤਾ ਆਮ ਹੀ ਭਾਰ ਵੱਧ ਜਾਂਦਾ ਇੱਥੇ ਸਰ ਜਾਂਦਾ ਹਾਂਜੀ ਤੇ ਉਹਦੇ ਕਰਕੇ ਹੁਣ ਫਿਰ ਆਪਾਂ ਹੁਣ ਰਾਤ ਨੂੰ ਮੇਰੀ ਇਹੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਮੋਸਟਲੀ ਕਿ ਮੇਰੀ ਜਿਹੜੀ ਸਲੀਪ ਆ ਟਰੱਕ ਦੀ ਉੱਥੇ ਹੋਵੇ ਜਿੱਥੇ ਜਿਮ ਹੋਵੇ ਉਹਦੇ ਲਾਗੇ ਜਾ ਕੇ ਆਪਾਂ ਸੌਂ ਜਾਈਦਾ ਤੇ ਸਵੇਰੇ ਉੱਠ ਕੇ ਆਪਾਂ 1-2 ਘੰਟੇ ਜਿੰਨਾ ਕੁ ਹੁੰਦਾ ਆ ਉਹਨਾਂ ਕੁ ਜਿਮ ਕਰਕੇ ਤਾਂ ਮੈਂ ਆਪਣਾ ਆਪਣੇ ਆਪ ਨੂੰ ਮਤਲਬ ਬਹੁਤ ਖੁਸ਼ੀ ਮਿਲਦੀ ਹੈ ਜੀ ਇਹਦੇ ਨਾਲ ਤੇ 12-13 ਕਿਲੋ ਭਾਰ ਘੱਟ ਗਿਆ ਜੀ ਤੇ ਹੋਰ ਕੋਸ਼ਿਸ਼ ਆ ਜਾਏ ਕਿ ਘਟੇ ਹੋਰ ਵੈਰੀ ਗੁੱਡ ਮੇਨ ਗੱਲ ਇਹ ਹੈ ਕਿ ਐਕਸਕਿਊਜ਼ ਕੋਈ ਨਹੀਂ ਹੋਣਾ ਚਾਹੀਦਾ ਜੀ ਇਸ ਚੀਜ਼ ਲਈ ਬੰਦੇ ਕਹਿੰਦੇ ਨੇ ਟਰੱਕ ਤੇ ਆ ਕੇ ਭਾਰ ਨਹੀਂ ਘਟਦਾ ਜੀ ਆਪਣੇ ਤੋਂ ਡਾਈਟ ਮੇਨਟੇਨ ਨਹੀਂ ਹੁੰਦੀ ਹੈਗੀ ਮੈਂ ਤਾਂ ਕੱਲ ਦੇਖਿਆ ਪੈਸੰਜਰ ਪੈਸੰਜਰ ਸਾਈਡ ਵਾਲੀ ਸੀਟ ਕੱਢ ਕੇ ਉੱਥੇ ਸਾਈਕਲ ਫਿੱਟ ਕਰ ਲਿਆ ਕਿ ਮੈਂ ਕੱਲ ਚਾਰਜ ਸਵੀਰ ਸਿੰਘ ਉਹਨਾਂ ਨੇ ਭੇਜਿਆ ਮੈਨੂੰ ਹਾਂਜੀ ਹਾਂਜੀ ਮੈਂ ਦੇਖੀ ਸੀ ਜੀ ਵੀਡੀਓ ਮੈਂ ਵੀ ਦੇਖੀ ਸੀਗੀ ਉਹ ਬਾਈ ਨੇ ਕਨੈਕਟਰ ਸਾਈਡ ਤੇ ਫਿੱਟ ਕੀਤਾ ਹੋਇਆ ਜੀ
ਹੁਣ ਮਤਲਬ ਕਿ ਇਸ ਤੇ ਬਹੁਤ ਜ਼ਿਆਦਾ ਲੋਕੀ ਅਵੇਅਰ ਹੋਏ ਹੋਏ ਨੇ ਜੀ, ਆਪਣੇ ਮੁੰਡੇ ਟਰੱਕਾਂ ਵਾਲੇ ਵੀ ਬਹੁਤ ਜ਼ਿਆਦਾ ਅਵੇਅਰ ਨੇ, ਹਰੇਕ ਬੰਦਾ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਵਾਂ, ਆਪਣੇ ਆਪ ਨੂੰ ਫਿੱਟ ਕਰਾਂ, ਔਰ ਵਧੀਆ ਚੀਜ਼ ਲੱਗਦੀ ਹੈ ਜੀ, ਹਮੇਸ਼ਾ ਦੇਖ ਕੇ ਖੁਸ਼ੀ ਹੁੰਦੀ ਹੈ ਇਸ ਚੀਜ਼ ਲਈ। ਵੈਰੀ ਗੁੱਡ, ਕਾਇਮ ਰਹਿਣਾ ਚਾਹੀਦਾ, ਸਰੀਰ ਜੇ ਠੀਕ ਨਹੀਂ ਫਿਰ ਕਰਨਾ ਕੀ ਹੈ, ਬਿਲਕੁਲ ਠੀਕ ਹੈ। ਸੁੱਖੀ ਜੀ ਰਾਏ ਨੰਬਰ 5 ਕੋਲੇ ਤਾਂ ਹੈਗਾ ਹੀ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਦੇਖੋ ਜੀ, ਆਪਣੇ ਜ਼ਿੰਦਗੀ ਦੇ ਵਿੱਚ ਆਪਾਂ ਕੰਮ ਕਰਦੇ ਹਾਂ, ਸੋ ਆਪਾਂ ਇੱਥੇ ਮਿਹਨਤ ਕਰਨਾ ਹੈ, ਪਰ ਉਹਦਾ ਮਤਲਬ ਇਹ ਨਹੀਂ ਹੈ ਆਪਾਂ ਆਪਣੇ ਵਾਸਤੇ ਟਾਈਮ ਨਹੀਂ ਕੱਢਣਾ ਚਾਹੀਦਾ। ਸੋ ਕਿਉਂਕਿ ਦੇਖੋ ਜੋ ਪਰਮਾਤਮਾ ਨੇ ਆਪਣੇ ਲਈ ਲਿਖਿਆ ਹੈਗਾ ਆਪਾਂ ਨੂੰ ਮਿਲ ਹੀ ਜਾਣਾ, ਚਾਹੇ ਤੁਸੀਂ ਬਿਲਕੁਲ ਥੋੜੀ ਮਿਹਨਤ ਕਰ ਲਓ, ਚਾਹੇ ਤੁਸੀਂ ਜ਼ਿਆਦਾ ਮਿਹਨਤ ਕਰ ਲਓ, ਚਾਹੇ ਟੁੱਟ ਟੁੱਟ ਕੇ ਮਰ ਲਓ। ਸੋ ਬਾਕੀ ਜਿਹੜਾ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਤਾਂ ਬਹੁਤ ਨਜ਼ਾਰੇ ਨਾਲ ਰਹਿੰਦਾ ਜੀ, ਆਪਾਂ ਜਿਹੜੀ ਚੀਜ਼ ਚਾਹੀਦੀ ਆ ਆਪਾਂ ਉਹ ਲਈਦੀ ਆ, ਸੋ ਜਿਹੜੀ ਚੀਜ਼ ਖਾਣੀ ਆ ਉਹ ਲਈ ਦੀ, ਆਪਣੇ ਸਰੀਰ ਦਾ ਪੂਰਾ ਖਿਆਲ ਰੱਖੀਦਾ ਹੈਗਾ। ਬਾਕੀ ਜੀ ਬੱਚਿਆਂ ਦਾ ਤੁਸੀਂ ਇੱਥੇ ਜੇ ਆਪਾਂ ਸੋਚਾਂਗੇ ਕਿ ਬੱਚਿਆਂ ਵਾਸਤੇ ਅਸੀਂ ਆਹ ਕਰ ਦਈਏ ਅਸੀਂ ਉਹ ਕਰ ਦਈਏ, ਬਾਕੀ ਮੇਰੇ ਹਿਸਾਬ ਦੇ ਨਾਲ ਜਿੰਨਾ ਮੈਂ ਦੇਖਿਆ ਹੈਗਾ ਬੱਚੇ ਤਕਰੀਬਨ ਆਪਣੇ ਵਾਸਤੇ ਕਰ ਹੀ ਲੈਂਦੇ ਹੈਗੇ। ਸੋ ਤੁਸੀਂ ਜੇ ਇਹ ਸੋਚ ਕੇ ਕਰੋਗੇ ਵੀ ਅਸੀਂ ਬੱਚਿਆਂ ਵਾਸਤੇ ਇੰਨਾ ਕੁ ਕਰਨਾ ਹੈਗਾ, ਉਹਦੇ ਵਾਸਤੇ ਅਖੀਰਲਾ ਟਾਈਮ ਫਿਰ ਤੁਹਾਡੇ ਵਾਸਤੇ ਔਖਾ ਹੀ ਨਿਕਲਣਾ ਜੀ। ਆਪਾਂ ਆਪੇ ਆਪਾਂ ਹਸਪਤਾਲ ਪੈ ਆਵਾਂਗੇ ਤਾਂ ਆਪਾਂ ਨੂੰ ਪੁੱਛਣ ਵਾਲਾ ਕੋਈ ਨੀ ਹੋਊਗਾ ਉਦੋਂ। ਬਿਲਕੁਲ ਬਿਲਕੁਲ, ਧੰਨਵਾਦ, ਤਰਸਾਂਗੇ ਕੋਈ ਆ ਜਾਵੇ ਮਿਲਣ, ਕਿਸੇ ਨੇ ਨੀ ਆਉਣਾ ਮਿਲਣ, ਮਿੱਤਰਾ ਸਿਹਤ ਹੀ ਆ ਸਾਰੀ। ਧੰਨਵਾਦ। ਤੇ ਨਾਲ ਹੀ ਇਹ ਵੀ ਬਹੁਤ ਜ਼ਰੂਰੀ ਹੈ ਕਿ ਵੇਲ ਆਪ ਵੀ ਲਓ ਆਪਣੇ ਲਈ ਤੇ ਵੇਲ ਦਿਓ ਵੀ। ਤੁਸੀਂ ਆਪਣੇ ਪਰਿਵਾਰ ਦੇ ਵਿੱਚ ਮੀਆਂ ਬੀਵੀ ਹੋ, ਸਮਾਂ ਆਪਣਾ ਵੀ ਆਪ ਇਕੱਠੇ ਵੀ ਸਪੈਂਡ ਕਰੋ, ਪਰਿਵਾਰ ਨਾਲ ਵੀ ਕਰੋ, ਪਰ ਜਿਹੜਾ ਕੋਈ ਤੁਹਾਡਾ ਆਪਣਾ ਸਮਾਂ ਹੈ ਕਿਵੇਂ ਨਾ ਥੋੜਾ ਬਹੁਤਾ ਸਮਾਂ ਆਪਣੇ ਲਈ ਕੱਢੋ। ਦਿਹਾੜੀ ਦੇ ਵਿੱਚੋਂ ਮੰਨ ਲਓ ਤੁਸੀਂ 2 ਘੰਟੇ ਜਿੰਮੇ ਜਾਂਦੇ ਹੋ, ਤੁਹਾਡਾ ਆਪਣਾ ਸਮਾਂ, ਉਹ ਕਰੋ ਆਨੰਦ ਉੱਥੇ। ਫੋਨ ਫਾਨ ਜਿਹਾ ਪੰਗਾ ਸ਼ੰਗਾ ਜਿਹੜਾ ਨਾ ਇਹਨੂੰ ਪਰਾਂ ਰੱਖ ਦੋ। ਕਈ ਵਾਰ ਜਿੰਮ ਦੇ ਵਿੱਚ ਬੰਦੇ ਫੋਨ ਤੇ ਗੱਲਾਂ ਕਰੀ ਜਾਂਦੇ ਨੇ, ਉਹ ਚੱਕ ਲਿਆ ਹੀ ਲਾਹ ਦੀ ਪਤਾ ਨੀ ਕਿਹੜਾ ਲਾਹ ਦਿੰਦੇ ਨੇ, ਕੀ ਚੱਕੀ ਜਾਂਦੇ ਨੇ, ਉੱਥੇ ਨੀ ਚੰਗਾ ਨੀ ਲੱਗਦਾ। ਹਾਂ ਮਿਊਜ਼ਿਕ ਕਈ ਵਾਰ ਸੁਣਨਾ ਚਾਹੁੰਦੇ ਤੁਸੀਂ ਮਿਊਜ਼ਿਕ ਸੁਣ ਲਓ, ਉੱਥੇ ਵਾਈਫਾਈ ਹੁੰਦੇ ਨੇ, ਦੂਜਾ ਫੋਨ ਡੂ ਨਾਟ ਡਿਸਟਰਬ ਤੇ ਲਾਓ। ਜਾਂ ਕਿਤੇ ਤੁਸੀਂ ਖਾਣਾ ਖਾਣਾ ਜਾਂ ਮਿੱਤਰਾਂ ਨਾਲ ਘੁੰਮਣ ਜਾਣਾ, ਕਿਤੇ ਬਹਿਣ ਨੂੰ ਜੀ ਕਰਦਾ, ਉਹ 4 ਪੈਸੇ ਖਰਚਣ ਨੂੰ ਜੀ ਕਰਦਾ, ਤੇ ਤੁਸੀਂ ਜੇ ਆਪਣੇ ਤੇ ਨੀ ਖਰਚਣੇ ਯਾਰ, ਕਿਹਨੂੰ ਇਕੱਠੇ ਕਰਦੇ ਨੇ। ਨਵੇਂ ਕੱਪੜੇ ਤੁਸੀਂ ਲੈਣੇ ਨੇ, ਕੋਈ ਫਰੇਗਰੈਂਸ ਲੈਣੀ ਹੈ, ਕੋਈ ਸ਼ੂ ਲੈਣੇ ਨੇ, ਕੁਛ ਵੀ ਲੈਣਾ ਹੈ। ਇਹ ਨੀ ਵੀ ਬਾਹਲਾ ਖਰਚ ਕੇ ਤੁਸੀਂ ਖੁਸ਼ੀ ਹੋਣੀ ਹੈ। ਹੁਣ ਬਹੁਤ ਬੰਦੇ ਨੇ ਅਮੀਰ ਜਿਹੜੇ ਨੇ, ਉਹ ਕਹਿੰਦੇ ਮੈਂ ਜਵਾਕ ਨੂੰ ਮਿਲੀਅਨ ਕਾਹਦੇ ਦੇ ਕੇ ਜਾਣਾ, ਮੈਂ ਆਪਣੀ ਗੱਡੀ ਲੈਣਾ ਵਧੀਆ। ਗੱਲ ਵੀ ਸਿਆਣੀ ਹੈ ਕਿ ਤੁਸੀਂ ਦੇਖਣ ਆਉਣਾ ਵੀ ਉਹ ਕੀ ਕਰ ਰਿਹਾ। ਘੜੀ ਕੋਈ ਕਹਿੰਦਾ ਲੈਣੀ ਚਾਹੁੰਦਾ ਲਓ। ਮਤਲਬ ਮੈਂ ਇਹ ਨੀ ਕਿਸੇ ਨੂੰ ਕਹਿ ਰਿਹਾ ਵੀ ਤੁਸੀਂ ਤੰਗ ਹੋ ਕੇ ਮਤਲਬ ਇਹੋ ਜਿਹਾ ਕੁਛ ਕਰਨਾ ਜਿਹਦੇ ਨਾਲ ਤੁਹਾਨੂੰ ਮਤਲਬ ਔਖੇ ਹੋਵੋ। ਧੰਨਵਾਦ ਜੀ, ਤੁਹਾਡਾ ਸੁਣਨ ਵਾਲੇ ਬਹੁਤ ਪਿਆਰ ਕਰਦੇ ਹੈ, ਕਈ ਵਾਰ ਤੁਹਾਨੂੰ ਪਤਾ ਨੀ ਹੁੰਦਾ। ਕਰਨਵੀਰ ਸਿੰਘ ਗੰਡਾ ਹੋਰੀ ਉਹਨਾਂ ਨੇ ਲਿਖਿਆ ਕਿ ਮੇਰਾ ਜਦ ਡੇ ਆਫ ਜਦ ਕੋਈ ਹੁੰਦਾ ਸਭ ਤੋਂ ਵੱਡਾ ਰਿਗਰੈਟ ਹੈ ਕਿ ਤੁਹਾਡਾ ਸ਼ੋਅ ਆਫ ਮਿਸ ਹੋ ਜਾਂਦਾ। ਤੁਸੀਂ ਕਦੇ ਸਮਾਂ ਮਿਲੂ ਮੈਂ ਮਿਲਾਂਗਾ, ਤੇ ਤੁਸੀਂ ਮੈਨੂੰ ਇਉਂ ਲੱਗਦਾ ਮੇਰੇ ਬੜੇ ਭਾਈ ਦੇ ਤੌਰ ਤੇ ਤੁਸੀਂ ਮੈਨੂੰ ਨਸੀਹਤ ਕੋਈ ਦਿੰਦੇ, ਤੇ ਗੁਰੂ ਕਿਰਪਾ ਕਰੇ ਇਹ ਪਿਓ ਜਿਹੜੇ ਨੇ ਇੱਥੋਂ ਹੀ ਬਣੇ ਨੇ, ਤੇ ਗੁਰੂ ਕਿਰਪਾ ਦੇ ਨਾਲ ਹੀ ਇਹ ਵਧੀਆ ਹੋ ਜਾਣਾ, ਹੋਰ ਵਧੀਆ ਹੋ ਜਾਣਾ। ਪਿਆਰ ਦੀ ਗੱਲ ਹੈ, ਦੂਰ ਜਿੱਥੇ ਵੀ ਬੈਠੇ ਨੇ ਸਾਰੇ ਹੀ ਇਹ ਗੱਲਬਾਤ ਕਰਦੇ ਨੇ। ਰਜਤਪਾਲ ਸਿੰਘ ਉਹਨਾਂ ਨੇ ਮੋਟਰਸਾਈਕਲ ਦੀ ਫੋਟੋ ਭੇਜਤੀ, ਪਿਕਚਰ ਤਿਆਰੀ ਹੈ, ਹਾਰ ਲੈ ਪੀਲੇ ਰੰਗ ਦਾ ਪੂਰਾ ਤਿਆਰ ਹੈ, ਸਾਰੇ ਹੀ ਇਸ ਤਰ੍ਹਾਂ। ਤੇ ਸਾਰਿਆਂ ਦਾ ਹੀ ਇਹ ਆ, ਪਰ ਜ਼ਰੂਰੀ ਹੈ ਇਹ ਨਾ, ਇਹ ਜਾਣੀ ਜ਼ਰੂਰ ਇਹ ਆ ਵੀ ਸਮੇਂ ਦੇ ਵਿੱਚ ਜਿਹੜਾ ਉਹ ਆਪਣੇ ਲਈ ਸਮਾਂ ਜ਼ਰੂਰ ਕੱਢਣਾ ਤੁਸੀਂ ਜ਼ਿੰਦਗੀ ਦੇ ਵਿੱਚ। ਗੱਲ ਕਰੋ ਪਰਿਵਾਰ ਚ ਵੀ, ਗੱਲ ਕਰੋ ਆਪਣੀ ਵਾਈਫ ਨਾਲ, ਗੱਲ ਕਰੋ ਦੇਖ ਬਈ ਇਹ ਸਾਡਾ ਮੇਰਾ ਸਮਾਂ, ਹਫਤੇ ਬਾਅਦ ਮੈਂ 1 ਘੰਟੇ 2 ਘੰਟੇ 4 ਘੰਟੇ ਮੈਂ ਦੋਸਤਾਂ ਨਾਲ ਬੈਠਾ, ਮੈਂ ਇਕੱਲਾ ਜਾਵਾਂ, ਮੈਂ ਘੁੰਮਣ ਜਾਵਾਂ, ਮੈਂ ਇਕੱਲਾ ਬਹਿ ਕੇ ਬਾਹਰ ਖਾਣਾ ਹੀ ਖਾ ਕੇ ਆਵਾਂ। ਕੋਈ ਇਹੋ ਜਿਹਾ ਨੀ ਹੈ ਕੋਈ
गऊ हत्या नहीं हो जाती जो बंदा कला खाना खाया नहीं ये नहीं कहानी ते वाइफ भी तुहाडी अपनी कॉलेज दी उहदे सहेलियां दोस्त ने उहनां नाल जा बे बैठे मिले उहनूं कोई तंगी नहीं ते दोनां दा ही यह होवे भी दोने ही सत्कार दे नाल ही रहण मर्द जावे वह भी सत्कार वाली जगह ते जावे यह ना बई घरों बंदा कहे किते ते जावे किते इस्त्री इस्त्री बाकी जिहड़े नमैड्स ने जिहड़े कल्ले ने सिंगल ने जिहड़े जिहड़े एक्स कहिंदे ने मेरा एक्स हसबेंड एक्स वाइफ ना मैनूं दस जिहड़ा नम काम निबड़ गया किहड़ी एक्स होगी मेरा एक्स हसबेंड आ गली च रहिंदा लै दस फिर उहदा ख्याल रखदा किहड़ी गड्डी चलाउंदा मेरा एक्स हसबेंड ने हुण आ लै ली गड्डी जे इना तो जाने नहीं सी देना घर वाली देखता किथे देखी रहा कि फैक्ट्री च लगी हुई है जे अंदरों कोई थकी जी निकल आवे क्यों मन च कहू देखिया रोली फिर दी स्वाद आ गया मैं कहा सी ना छड़ के जा फिर नाले झूरदे ने नाले पला हुंदे ने दोने चीजा साडा तां असी तां जिहड़े खलजगण च पई हुआ ना साडी भाईचारा असी किसी पासे जोगे नहीं है मान लो यह गल मैनू बाई जी जसवीर सिंह गरेवाल होनी बड़े भरा उन्हां दा ओह कहिंदे मैं हुण सारा कुछ हो गया बाल बच्चे पालते उन्हां ने ब्याहे गए पोते पोतियां वाले ने ओह कहिंदे सब तो मेरा समा वह वधिया जिहड़ा मेरा अपने लिए समा एक आत्मक सुख है एक शरीर का सुख है दोने भोगने चाहिए शरीर के लिए कुछ करदे हो शरीर का सुख है आत्मा का सुख है बह गए कल्ले वाक ते चले गए पाठ कर लिया वधिया खाओ सेहत वधिया रखो मित्रा किसी ने नहीं पुछना आ जिहड़ियां कुड़ियां आरसीए अपनियां काम करदियां ने डायपर शैपर लगदे ने जिहड़े बंदियां दियां सेवा संभाले करदे पुछ के देखो बिलकदे किवें दे अंदर पै कोई नहीं जांदा किसे ने नहीं जाना इहनां ते अपने नहीं पंज पंज सिद्धे होणे ने किहने तुहानूं मिलण आउणा उत्थे सच गल इह है फाइव स्टार लै लांगे अठ हजार वाला महीने वाला लै ते चाहे दस हजार वाला लै लो होणा तां कल्ले ही है हां जिन्हें जगाड़ बन लिया पिछला ढारा नहीं ढाया उत्थे जाके रहांगे चिट्टा कुर्ता पजामा पा के प्रेस करा के बहजो बाहर चाह बनती हो गए दो आ जाए दो चले जाए बहजो बी उठ खड़ो बी साध की धूनी ते कट्ठ हो ही जाता जिथे मर्जी ला ले डेरा हरविंदर सिंह जी लाइन नंबर टू सत श्रीकाल भाई जी सारे मैं तो इतने आम ही पंजाबी भाईचारे च देखते हैं भी बजुर्गों की पेंशन लगी होंगी है वधिया सरदे फरदे होंगे आ ट्रकां वाले नूं फोन करके पुछी जाणगे यार साडे बापू नूं कैलगरी तक ही लै जी जे कोई बिठा भी लवे ना उह राह च रोकदे आ साडी लॉग बुक चकदी आ ते जिहड़ी बजुर्गां नूं फ्लाइट नहीं लैके देनी ते गांह ट्रक ते बिठा देना उहदी भावें च इंश्योरेंस होवे चाहे ना होवे पैसेंजर दी ते इस लई इक दिन मैं तुहानूं दसदा दसदा ही मैं कल्ला ही सी उदन ते मैं मच्छी वालियां कुंडियां चक्कियां कल्ला मच्छियां फड़न चला गया उत्ते चलो तकरीबन बाकी होर भाईचारे दे सारे लोग सीगे ते मैं कल्ला ही पंजाबी सी मैनू वेख के दो मुंडे अपने आ गए कहिंदे यार सानू घंटा हो गया इत्थे वेखदिआं नूं वी होर कोई नहीं सी तूं कल्ला तूं आ उह मेरे नाल इहो जिहे गल्लीं पए उह कहिंदे हुण बई जिद्दन दुबारा जाणा सानू दस्सी असीं वी नाल चलांगे वी तां स्वाद ही बहुत आउंदा तुसीं किसे दिन जा के आयो भला मच्छियां फड़ियो वखरा ही आनंद आ उहदा वी छड़ दिओ फड़ के चाहे हां जी वह थोड़ी मर्जी है तुम ना भी फड़ो उत्थे तुहानू नवे नवे लोग मिलते हैं तुहानू कोई तजर्बा आपदा आंदा वा भी तुहानू माहौल वधिया तुहानू थोड़े अरके लोग ही मिल जांदे उत्थे इन्ने जी भाई थैंक यू हैलो हां जी भाई जी हां जी हां जी भाई जी आपां एक दो गल्लां मेरा रह गया वह भी आपां करदे बहुत बच्चों का हो सकता कल ना कल मुड़के जी उन्होंने अपना फादर्स डे आया करना या मदर्स डे आया करना कहना जो मैं क्या मैं बीएमडब्ल्यू लै रहे मैनू इन्हें लैती होंडा तो मैं नहीं जाना अखीर दे उत्ते तुहाडे जिहड़ा नाल साथ देना हैगा वह एक हसबैंड ने वाइफ का देना अखीर दे टाइम ते तो वाइफ ने देना हैगा हसबैंड का ये मैं गल भाजी अपने हरजिंदर सिंह होना ने मैं दसी अपने कही सी रेडियो उत्ते तो मैं अज तक नहीं भुलिया उस गल नूं सो मैं कहिंदा चलो आप शेयर करते सो एदा एक दूजे दीआं गल्लां तों शेयर तो आपां नूं पता लगता हैगा सो ये कई चीजा गल्लां हैगियां जिहड़ियां आपां नूं याद रखनियां चाहीदियां सो अपनी जिहड़ी जिंदगी आ सौखी होगी बिलकुल ठीक है बिलकुल जे बनदी होवे उहदे अर्गे रीस नहीं
ਜੇ ਬਣਦੀ ਨਾ ਹੋਵੇ ਤੇ ਗੱਡੇ ਨਾਲ ਕੱਟਾ ਬੰਨ ਕੇ ਵੀ ਔਖਾ ਹੈ ਤੇ ਬੁਢਾਪਾ ਉਹਦੇ ਚ ਵੀ ਖਰਾਬ ਹੁੰਦਾ। ਬਣਦੀ ਹੋਵੇ ਤਾਂ ਸਿਰ ਮੱਥੇ ਰੱਖ ਕੇ ਉਹਨੂੰ ਚੱਲਣਾ ਚਾਹੀਦਾ। ਚਲੋ ਗੱਲਾਂ ਬਾਤਾਂ ਹੋ ਗਈਆਂ, ਬਹੁਤ ਧੰਨਵਾਦ। ਤੇ ਅਖੀਰ ਚ ਗੀਤ ਤੁਹਾਨੂੰ ਸੁਣਾ ਦਿਆਂ ਤੇ ਲੌਂਗ ਵੀਕਐਂਡ ਵਧੀਆ ਆਨੰਦ ਕਰੋ, ਨਜ਼ਾਰੇ ਲਓ, ਰੱਬ ਰੱਖ।